ਟੈਕ ਸਟੂਡੀਓ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਪੜ੍ਹਾਂਗੇ ਪੰਜਵਾਂ ਹਿੱਸਾ ਪਾਲ ਡਿਰਾਕ ਦੀ ਕਿਤਾਬ ਦਾ ਪ੍ਰਿੰਸੀਪਲਸ ਆਫ ਕੁਆਂਟਮ ਮਕੈਨਿਕਸ ਤੇ ਅੱਜ ਇਸ ਦਾ ਅਸੀਂ 27ਵਾਂ ਚੈਪਟਰ ਪੜ੍ਹਾਂਗੇ ਸ਼੍ਰੋਡਿੰਜਰ ਦੀ ਗਤੀ ਸਮੀਕਰਨ ਸ਼੍ਰੋਡਿੰਜਰ ਇਕੁਏਸ਼ਨ। Our work from chapter 5 onwards has all been concerned with the instant of time। ਤਾਂ ਸਾਡਾ ਜਿਹੜਾ ਚੈਪਟਰ 5 ਤੋਂ ਬਾਅਦ ਦਾ ਜਿੰਨਾ ਵੀ ਕੰਮ ਹੈ ਉਹ ਵਕਤ ਦੇ ਇੱਕ ਪਲ ਦੇ ਨਾਲ ਸੰਬੰਧਿਤ ਰਹੇਗਾ। It gave the general scheme of relations between states and dynamical variables for a dynamical system at one instant of time। ਤਾਂ ਇਸਨੇ ਸਾਨੂੰ ਵਕਤ ਦੇ ਇੱਕ ਪਲ ਉੱਤੇ ਕਿਸੇ ਗਤੀਸ਼ੀਲ ਸਿਸਟਮ ਦੇ ਲਈ ਅਵਸਥਾਵਾਂ ਅਤੇ ਗਤੀਸ਼ੀਲ ਅਸਥਿਰ ਅੰਕਾਂ ਦੇ ਦਰਮਿਆਨ ਸੰਬੰਧਾਂ ਦੀ ਇੱਕ ਆਮ ਯੋਜਨਾ ਦਿੱਤੀ ਹੈ। ਸ਼੍ਰੋਡਿੰਜਰ ਦੀ ਇਕੁਏਸ਼ਨ ਬਾਰੇ ਗੱਲ ਹੋ ਰਹੀ ਹੈ ਕਿ ਇਸਨੇ ਸਾਨੂੰ ਵਕਤ ਦੇ ਇੱਕ ਪਲ ਦੇ ਉੱਤੇ ਕਿਸੇ ਡਾਇਨਾਮਿਕਲ ਸਿਸਟਮ ਦੇ ਲਈ ਜੋ ਅਵਸਥਾਵਾਂ ਅਤੇ ਗਤੀਸ਼ੀਲ ਵੇਰੀਏਬਲਾਂ ਦੇ ਦਰਮਿਆਨ ਸੰਬੰਧ ਹੁੰਦੇ ਨੇ ਉਹਨਾਂ ਦੀ ਇੱਕ ਸਾਨੂੰ ਆਮ ਇਕੁਏਸ਼ਨ ਸਾਨੂੰ ਪ੍ਰੋਵਾਈਡ ਕਰਵਾਈ ਹੈ ਸ਼੍ਰੋਡਿੰਜਰ ਨੇ। To get a complete theory of dynamics must consider also the connection between different instants of time। ਤਾਂ ਇਸ ਯੰਤਰਾਵਲੀ ਦੀ ਇੱਕ ਸੰਪੂਰਨ ਥਿਊਰੀ ਪ੍ਰਾਪਤ ਕਰਨ ਦੇ ਲਈ ਸਾਨੂੰ ਵਕਤ ਦੇ ਵੱਖਰੇ ਪਲਾਂ ਦੇ ਦਰਮਿਆਨ ਜਿਹੜੇ ਸੰਬੰਧ ਨੇ ਅਵਸਥਾਵਾਂ ਤੇ ਡਾਇਨਾਮਿਕਲ ਵੇਰੀਏਬਲਸ ਦੇ ਉਹਨਾਂ ਤੇ ਵੀ ਵਿਚਾਰ ਕਰਨਾ ਚਾਹੀਦਾ ਹੈ। When we make an observation on the dynamical system, the state of the system gets changed in an unpredictable way, but in between observations, causality applies in quantum mechanics as in classical mechanics, and the system is governed by the equations of motion, which make the state at one time determine the state at a later time। ਜਦੋਂ ਕਿਸੇ ਡਾਇਨਾਮਿਕਲ ਸਿਸਟਮ ਦੇ ਉੱਤੇ ਕੋਈ ਨਿਰੀਖਣ ਕੀਤਾ ਜਾਂਦਾ ਹੈ, ਕੋਈ ਪ੍ਰਯੋਗ ਕੀਤਾ ਜਾਂਦਾ ਹੈ, ਇੱਕ ਆਬਜ਼ਰਵੇਸ਼ਨ ਲਈ ਜਾਂਦੀ ਹੈ, ਤਾਂ ਜਿਹੜਾ ਸਿਸਟਮ ਦੀ ਸਟੇਟ ਹੈ, ਸਿਸਟਮ ਦੀ ਅਵਸਥਾ ਹੈ, ਉਹ ਬਦਲ ਜਾਂਦੀ ਹੈ ਤੇ ਉਹ ਇਸ ਤਰੀਕੇ ਨਾਲ ਬਦਲਦੀ ਹੈ ਕਿ ਉਹ ਜਿਹੜਾ ਤਰੀਕਾ ਹੁੰਦਾ ਬਦਲਣ ਦਾ ਉਹ ਉਸਦਾ ਅਨੁਮਾਨ ਨਹੀਂ ਲਗਾਇਆ ਜਾ ਸਕਦਾ, ਅਨਪ੍ਰੈਡਿਕਟੇਬਲ ਹੁੰਦਾ। ਬਟ ਇਨ ਬਿਟਵੀਨ ਆਬਜ਼ਰਵੇਸ਼ਨ, ਪਰ ਆਬਜ਼ਰਵੇਸ਼ਨਾਂ ਦੇ ਨਿਰੀਖਣਾਂ ਦੇ ਦਰਮਿਆਨ ਕੈਜ਼ੁਅਲਟੀ ਅਪਲਾਈਜ਼। ਕੈਜ਼ੁਅਲਟੀ ਪੰਜਾਬੀ ਚ ਕਹਾਂਗੇ ਕਾਰਣਿਕਤਾ, ਤੇ ਉਹ ਕਾਰਨ ਦਾ ਕਿਸੇ ਕਾਰਨ ਹੀ ਹੁੰਦਾ ਸਭ ਕੁਝ ਆਪਾਂ ਕਹਿੰਦੇ ਹਾਂ। ਕੈਜ਼ੁਅਲਟੀ ਅਪਲਾਈਜ਼, ਕੈਜ਼ੁਅਲਟੀ ਲਾਗੂ ਹੁੰਦੀ ਹੈ, ਕਾਰਨ ਲਾਗੂ ਹੁੰਦੇ ਨੇ ਇਨ ਕੁਆਂਟਮ ਮਕੈਨਿਕਸ ਐਜ਼ ਇਨ ਕਲਾਸੀਕਲ ਮਕੈਨਿਕਸ। ਕਲਾਸੀਕਲ ਮਕੈਨਿਕਸ ਦੇ ਵਿੱਚ ਜਿਵੇਂ ਕਾਰਨ ਕੈਜ਼ੁਅਲਟੀ ਅਪਲਾਈ ਹੁੰਦੀ ਹੈ, ਕਾਰਨ ਅਪਲਾਈ ਹੁੰਦੇ ਨੇ, ਉਸੇ ਤਰ੍ਹਾਂ ਕੁਆਂਟਮ ਮਕੈਨਿਕਸ ਦੇ ਵਿੱਚ ਵੀ ਕੈਜ਼ੁਅਲਟੀ ਹੀ ਅਪਲਾਈ ਹੁੰਦੀ ਹੈ। ਐਂਡ ਦਾ ਸਿਸਟਮ ਇਜ਼ ਗਵਰਨਡ ਬਾਈ ਇਕੁਏਸ਼ਨ ਆਫ ਮੋਸ਼ਨ। ਤੇ ਜਿਹੜਾ ਸਿਸਟਮ ਹੈ ਉਹ ਗਤੀ ਦੀਆਂ ਸਮੀਕਰਨਾਂ ਦੁਆਰਾ ਨਿਯੰਤਰਿਤ ਕੀਤਾ ਜਾਂਦਾ, ਦੁਆਰਾ ਕੰਟਰੋਲ ਹੁੰਦਾ। which make the state at one time determine the state at a later time। ਜਿਹੜੀ ਇਕੁਏਸ਼ਨਾਂ ਨੇ ਉਹ ਇੱਕ ਟਾਈਮ ਦੇ ਉੱਤੇ ਸਿਸਟਮ ਦੀ ਅਵਸਥਾ ਨੂੰ ਜੋ ਸਿਸਟਮ ਦੀ ਬਾਅਦ ਦੇ ਟਾਈਮ ਦੇ ਉੱਤੇ ਅਵਸਥਾ ਉਸ ਧਾਰਿਤ ਕਰਦੀਆਂ ਨੇ।
ਜਿਹੜੀਆਂ ਗਤੀ ਦੀਆਂ ਇਕੁਏਸ਼ਨਾਂ ਨੇ ਉਹ ਕੰਟਰੋਲ ਕਰਦੀਆਂ ਨੇ ਸਿਸਟਮ ਦੀਆਂ ਅਵਸਥਾਵਾਂ ਨੇ ਇੱਕ ਟਾਈਮ ਦੇ ਉੱਤੇ ਤੇ ਉਸ ਤੋਂ ਬਾਅਦ ਵਾਲੇ ਟਾਈਮ ਦੇ ਉੱਤੇ ਸਿਸਟਮ ਦੀ ਜਿਹੜੀ ਟਾਈਮ ਦੇ ਉੱਤੇ ਅਵਸਥਾ ਹੈ ਉਹ ਸਿਸਟਮ ਦੀ ਟਾਈਮ ਤੋਂ ਬਾਅਦ ਅਗਲੇ ਪਲ ਤੇ ਉਸ ਪੈਦਾ ਕਰਦੀ ਹੈ, ਉਸ ਨੂੰ ਬਣਾਉਂਦੀ ਹੈ। These equations of motion we now proceed to study. ਹੁਣ ਅਸੀਂ ਗਤੀ ਦੀਆਂ ਇਹਨਾਂ ਸਮੀਕਰਨਾਂ ਨੂੰ ਪੜਾਂਗੇ। They will apply so long as the dynamical system left undisturbed by any observation or similar process. ਜਿਹੜੀਆਂ ਇਕੁਏਸ਼ਨਾਂ ਨੇ ਇਹ ਉਨੀ ਦੇਰ ਤੱਕ ਕੰਮ ਕਰਦੀਆਂ ਨੇ ਜਿੰਨੀ ਦੇਰ ਤੱਕ ਜਿਹੜਾ ਡਾਇਨਾਮਿਕਲ ਸਿਸਟਮ ਹੈ ਉਹ ਡਿਸਟਰਬ ਨਹੀਂ ਕੀਤਾ ਜਾਂਦਾ ਕਿਸੇ ਹੋਰ ਆਬਜ਼ਰਵੇਸ਼ਨ ਦੁਆਰਾ ਜਾਂ ਕਿਸੇ ਹੋਰ ਤਰ੍ਹਾਂ ਦੀ ਪ੍ਰੋਸੈਸ ਪ੍ਰਕਿਰਿਆ ਦੇ ਦੁਆਰਾ ਡਿਸਟਰਬ ਨਹੀਂ ਕੀਤਾ ਜਾਂਦਾ ਉਸ ਨੂੰ ਗਤੀਸ਼ੀਲ ਸਿਸਟਮ ਉਦੋਂ ਤੱਕ ਜਿਹੜੀਆਂ ਇਕੁਏਸ਼ਨਾਂ ਨੇ ਉਹ ਕੰਮ ਕਰਦੀਆਂ ਅਪਲਾਈ ਹੁੰਦੀਆਂ। Their general form can be deduced from the principle of superposition of chapter 1. ਇਹਨਾਂ ਦੀ ਜਿਹੜੀ ਆਮ ਕਿਸਮ ਹੈ ਇਕੁਏਸ਼ਨਾਂ ਦੀ ਇਹਨਾਂ ਨੂੰ ਚੈਪਟਰ 1 ਦੇ ਵਿੱਚ ਪੜ੍ਹੇ ਸੁਪਰਪੋਜੀਸ਼ਨ ਪ੍ਰਿੰਸੀਪਲ ਤੋਂ ਸਿਧਾਂਤ ਤੋਂ ਕੱਢਿਆ ਜਾ ਸਕਦਾ। ਆਮ ਜਨਰਲ ਫਾਰਮ ਹੈ ਇਕੁਏਸ਼ਨਾਂ ਦੀ। Let us consider a particular state of motion throughout the time during which the system is left undisturbed. ਆਓ ਅਸੀਂ ਟਾਈਮ ਦੇ ਚੱਲਦੇ ਗਤੀ ਦੀ ਇੱਕ ਖਾਸ ਅਵਸਥਾ ਨੂੰ ਲੈਂਦੇ ਆ ਇੱਕ ਐਸੀ ਖਾਸ ਅਵਸਥਾ ਨੂੰ ਲੈਂਦੇ ਆ ਜੋ ਕਿ ਅਜਿਹੇ ਟਾਈਮ ਦੇ ਵਿੱਚ ਹੁੰਦੀ ਹੈ ਜਿਸ ਵਿੱਚ ਜਿਹੜਾ ਸਿਸਟਮ ਹੈ ਉਹ ਡਿਸਟਰਬ ਨਹੀਂ ਕੀਤਾ ਗਿਆ ਹੁੰਦਾ, ਸਿਸਟਮ ਅਨਡਿਸਟਰਬਡ ਰਹਿੰਦਾ ਜਿਸ ਦੇ ਸਾਰੇ ਦੇ ਸਾਰੇ ਵਕਤ ਦੇ ਵਿੱਚ ਸਿਸਟਮ ਹੋਰ ਲਿਖਣ ਦੁਆਰਾ ਪ੍ਰਭਾਵਿਤ ਨਹੀਂ ਹੁੰਦਾ। ਤਾਂ ਉਸ ਤਰ੍ਹਾਂ ਦੀ ਅਸੀਂ ਇੱਕ ਖਾਸ ਅਵਸਥਾ ਲਵਾਂਗੇ ਪਹਿਲਾਂ ਤਾਂ ਅਧਿਐਨ ਕਰਾਂਗੇ। We shall have the state at any time t corresponding to a certain ket which depends on t and which may be written ket। ਸ਼ੁਰੂਆਤ ਹੁੰਦੀ ਹੈ ਸਾਡੇ ਫਾਰਮੂਲਿਆਂ ਦੀ ਕਿ ਅਸੀਂ ਜਿਹੜੀ ਟਾਈਮ t ਦੇ ਉੱਤੇ ਅਵਸਥਾ ਹੈ ਜੋ ਕਿ ਇੱਕ ਖਾਸ ਸੈਟ ਦੇ ਉੱਤੇ ਡਿਪੈਂਡ ਕਰਦੀ corresponding to a certain ket ਜੋ ਕਿਸੇ ਖਾਸ ਸੈਟ ਨਾਲ ਸੰਬੰਧਿਤ ਹੁੰਦੀ ਹੈ ਤੇ which depends on t ਜੋ ਕਿ t ਦੇ ਉੱਤੇ ਡਿਪੈਂਡ ਕਰਦੀ ਹੈ and which may be written t ket। ਉਸ ਨੂੰ ਅਸੀਂ t ket ਦੇ ਚਿੰਨ੍ਹ ਵਿੱਚ ਲਿਖਾਂਗੇ ਕਿ t ket ਦੇ ਵਿੱਚ ਜੋ ਅਵਸਥਾ ਲਿਖੀ ਜਾਂਦੀ ਹੈ ਇਹ t ਟਾਈਮ ਦੇ ਉੱਤੇ ਸੰਬੰਧਿਤ ਅਵਸਥਾ ਹੈ ਜੋ t ਦੇ ਨਾਲ ਸੰਬੰਧ ਰੱਖਦੀ ਹੈ, ਟਾਈਮ ਦੇ ਪਲ ਦੇ ਨਾਲ ਸੰਬੰਧ ਰੱਖਦੀ ਹੈ। If we deal with several of these states of motion, we distinguish them by giving them labels such as A, and we then write the ket which corresponds to the state at time t for one of them, AT ket। ਜੇਕਰ ਅਸੀਂ ਅਜਿਹੀਆਂ ਗਤੀ ਦੀਆਂ ਕਈ ਅਵਸਥਾਵਾਂ ਦੇ ਨਾਲ ਡੀਲ ਕਰਨੀ ਹੋਵੇ ਤਾਂ ਉਹਨਾਂ ਦੇ ਨਾਲ ਵਾਪ ਰੱਖਣਾ ਹੋਵੇ ਤਾਂ
ਵੀ ਡਿਸਟਿੰਗੁਇਸ਼ ਦੈਮ ਤਾਂ ਸਾਨੂੰ ਉਹਨਾਂ ਨੂੰ ਵੱਖਰਾ ਵੱਖਰਾ ਲਿਖਣਾ ਪਏਗਾ ਅਤੇ ਉਹਨਾਂ ਨੂੰ ਵੱਖਰੇ ਵੱਖਰੇ ਨਾਮ ਦੇਣੇ ਪੈਣਗੇ, ਜਿਵੇਂ ਕਿ ਇਹ ਨਾਮ ਹੈ। ਐਂਡ ਵੀ ਦੈਨ ਰਾਈਟ ਦਾ ਕੈਟ, ਤਾਂ ਫਿਰ ਅਸੀਂ ਇੱਕ ਕੈਟ ਲਿਖਾਂਗੇ ਵਿਚ corresponds ਟੂ ਦੀ ਸਟੇਟ ਐਟ ਟਾਈਮ ਟੀ। ਤੇ ਫਿਰ ਟੀ ਟਾਈਮ ਦੇ ਉੱਤੇ ਜਿਹੜੀ ਅਵਸਥਾ ਹੈ ਉਸ ਦੇ ਨਾਲ ਸੰਬੰਧ ਰੱਖਣ ਵਾਲਾ ਇੱਕ ਕੈਟ ਲਿਖਾਂਗੇ ਜੋ ਟੀ ਟਾਈਮ ਦੇ ਉੱਤੇ ਸੰਬੰਧ ਰੱਖਦਾ, ਤੇ ਉਸ ਦੇ ਲਈ ਅਸੀਂ ਏ ਟੀ ਕੈਟ ਲਿਖਾਂਗੇ। ਤੇ ਟੀ ਟਾਈਮ ਦੇ ਉੱਤੇ ਜੋ ਏ ਦੀ ਅਵਸਥਾ ਹੈ ਉਸ ਏ ਟੀ ਕੈਟ ਲਿਖਦੇ। The requirement that the state at one time determines the state at another time means that AT0 cat determines AT except for a numerical vector। ਤਾਂ ਜਿਹੜੀ ਜ਼ਰੂਰਤ ਅੱਗੇ ਸਾਨੂੰ ਪੈਂਦੀ ਹੈ ਉਹ ਹੈ ਕਿ ਅਵਸਥਾ ਐਟ ਵਨ ਟਾਈਮ, ਤੇ ਇੱਕ ਟਾਈਮ ਦੇ ਉੱਤੇ ਜੋ ਅਵਸਥਾ ਹੈ ਸਿਸਟਮ, ਉਹ ਡਿਟਰਮਿਨਸ ਦੀ ਸਟੇਟ ਐਟ ਅਨਦਰ ਟਾਈਮ, ਉਹ ਹੋਰ ਕਿਸੇ ਟਾਈਮ ਦੇ ਉੱਤੇ ਜੋ ਅਵਸਥਾ ਹੁੰਦੀ ਹੈ ਉਸ ਨੂੰ ਨਿਰਧਾਰਿਤ ਕਰਦੀ ਹੈ। ਤਾਂ ਉਸ ਦੇ ਲਈ ਕਿ ਇੱਕ ਸਟੇਟ ਆ ਜੋ ਉਹ ਕਿਸੇ ਟਾਈਮ ਦੇ ਉੱਤੇ ਅਗਲੇ ਪਲ ਦੇ ਉੱਤੇ ਸਿਸਟਮ ਨਿਰਧਾਰਿਤ ਕਰੇ, ਇਸ ਦੇ ਲਈ ਸਾਨੂੰ ਜਿਹੜੀ ਜ਼ਰੂਰਤ ਪੈਂਦੀ ਹੈ ਉਹ ਇੱਕ numerical factor ਦੀ ਮੰਗ ਕਰਦੀ ਹੈ। Means that AT0 determines AT cat, AT cat determines AT except for a numerical factor। ਜਿਸ ਦਾ ਅਰਥ ਹੈ ਕਿ AT0 ਹੈ ਜੋ ਜ਼ੀਰੋ ਟਾਈਮ ਦੇ ਉੱਤੇ ਜੋ ਅਵਸਥਾ ਹੈ ਉਹ ਟੀ ਟਾਈਮ ਦੇ ਉੱਤੇ ਜੋ ਅਵਸਥਾ ਹੈ ਉਸ ਨੂੰ ਨਿਰਧਾਰਿਤ ਕਰਦੀ ਹੈ ਐਕਸੈਪਟ ਫॉर ए numerical factor। numerical ਹਿੱਸੇ ਤੋਂ numerical factor ਤੋਂ ਇਲਾਵਾ ਉਸ ਨੂੰ ਨਿਰਧਾਰਿਤ ਕਰਦੀ ਹੈ। ਜੋ ਟੀ ਟਾਈਮ ਦੇ ਉੱਤੇ ਅਵਸਥਾ ਉਸ ਨੂੰ ਏਟੀ ਲਿਖਦੇ ਹਾਂ ਅਸੀਂ। AT0 ਹੈ ਜ਼ੀਰੋ ਟਾਈਮ ਦੇ ਉੱਤੇ ਜਾਂ ਸ਼ੁਰੂਆਤੀ ਟਾਈਮ ਦੇ ਉੱਤੇ ਜੋ ਅਵਸਥਾ। The principle of superposition applies to these states of motion throughout the time during which the system is undisturbed, and means that if we take a superposition holding for certain states at time t0 and giving rise to a linear equation that corresponds sets, uh, तो ਅੱਗੇ ਉਦਾਹਰਨ ਆਏਗੀ, ਲੇਕਿਨ ਪਹਿਲਾਂ ਅਸੀਂ ਨੂੰ ਪੜ੍ਹ ਲੈਂਦੇ ਹਾਂ ਪੂਰਾ। ਦਾ ਪ੍ਰਿੰਸੀਪਲ ਆਫ ਸੁਪਰਪੋਜੀਸ਼ਨ ਅਪਲਾਈਜ਼ ਟੂ ਦੀ ਸਟੇਟਸ ਆਫ ਮੋਸ਼ਨ। ਤਾਂ ਜਿਹੜਾ ਸੁਪਰਪੋਜੀਸ਼ਨ ਦਾ ਪ੍ਰਿੰਸੀਪਲ ਹੈ ਉਹ ਗਤੀ ਦੀਆਂ ਇਹਨਾਂ ਅਵਸਥਾਵਾਂ ਦੇ ਉੱਤੇ ਲਾਗੂ ਹੁੰਦਾ ਹੈ ਥਰੂ ਆਊਟ ਦਾ ਟਾਈਮ ਡਿਊਰਿੰਗ ਵਿਚ ਦਾ ਸਿਸਟਮ ਇਜ਼ ਅਨਡਿਸਟਰਬਡ, ਜਿੰਨਾ ਦੇ ਜਿਹੜਾ ਸਿਸਟਮ ਹੈ ਪੂਰੇ ਦੇ ਪੂਰੇ ਟਾਈਮ ਜਿਹੜਾ ਸਿਸਟਮ ਹੈ ਅਨਡਿਸਟਰਬਡ ਰਹਿੰਦਾ ਹੈ। ਐਂਡ ਮੀਨਸ ਦੈਟ, ਤੇ ਇਸ ਦਾ ਅਰਥ ਹੁੰਦਾ ਹੈ ਕਿ ਇਫ ਵੀ ਟੇਕ ਏ ਸੁਪਰਪੋਜੀਸ਼ਨ ਫॉर ਸਰਟਨ, ਕਿ ਜੇਕਰ ਅਸੀਂ t0 ਟਾਈਮ ਦੇ ਉੱਤੇ ਕਿਸੇ ਨਿਸ਼ਚਿਤ ਅਵਸਥਾਵਾਂ ਦੇ ਲਈ ਜਾਂ ਸੁਪਰਪੋਜੀਸ਼ਨ ਸੰਬੰਧ ਨੂੰ ਲੈਂਦੇ ਆ ਐਂਡ ਗਿਵਿੰਗ ਰਾਈਜ਼ ਟੂ ਏ ਲੀਨੀਅਰ ਇਕੁਏਸ਼ਨ ਬਿਟਵੀਨ ਦਾ ਕੋਰਸਪੋਂਡਿੰਗ ਕੈਟ, ਅਤੇ ਸੰਬੰਧਿਤ ਕੈਟਾਂ ਦੇ ਦਰਮਿਆਨ ਇੱਕ ਲੀਨੀਅਰ ਇਕੁਏਸ਼ਨ ਉਤਪੰਨ ਹੋਣ ਦਿੰਦੇ ਆ ਐਂਡ ਗਿਵਿੰਗ ਰਾਈਜ਼ ਟੂ ਏ ਲੀਨੀਅਰ ਇਕੁਏਸ਼ਨ ਬਿਟਵੀਨ ਦਾ ਕੋਰਸਪੋਂਡਿੰਗ ਕੈਟ। ਸੰਬੰਧਿਤ ਕੈਟਾਂ ਦਰਮਿਆਨ ਜਿਹੜੀ ਰਾਈਜ਼ ਹੋਣ ਦਿੰਦੇ ਆ, ਉਸ ਨੂੰ ਅੱਗੇ ਵਧਣ ਦਿੰਦੇ ਆ। इसका मतलब है कि जो सुपरपोजिशन का प्रिंसीपल असी सिस्टम के उत्ते लागू करते हैं तो सिस्टम होर निरीक्षण द्वारा छेड़े हजे नहीं गए होंगे,
ਟਾਈਮ ਜਿਹੜਾ ਇਸਦਾ ਅਰਥ ਹੈ ਕਿ ਜੇਕਰ ਅਸੀਂ ਸੁਪਰਪੋਜੀਸ਼ਨ ਰਿਲੇਸ਼ਨ ਤੇ ਲਾਗੂ ਰਹਿੰਦਾ ਫਿਰ। ਅਸੀਂ ਉਦਾਹਰਨ ਲੈਂਦੇ ਹਾਂ, ਫॉर एग्जांपल ਦਾ ਇਕੁਏਸ਼ਨ RT cat is equal to 180 cat plus C2 BT0 cat, यानी कि सुपरपोजिशन है जिमें ਇੱਥੇ AT ਤੇ BT ਦੇ ਜੋੜ ਦੇ ਰੂਪ ਦੇ ਵਿੱਚ ਤੇ ਕੋਈ ਅਵਸਥਾ ਹੈ ਜਿਸ ਦਾ ਨਾਮ ਹੈ T0 ਟਾਈਮ ਦੇ ਉੱਤੇ, ਸ਼ੁਰੂਆਤੀ ਟਾਈਮ ਦੇ ਉੱਤੇ, ਯਾਨੀ ਕਿ ਤਿੰਨਾਂ ਇਕੁਏਸ਼ਨਾਂ ਦੇ ਵਿੱਚ ਜਿਹੜਾ ਟਾਈਮ ਹੈ ਇਹ ਸੇਮ ਹੈ, ਇੱਕੋ ਪਲ ਹੈ, ਦੇ ਵਿੱਚ ਹਜੇ ਕੋਈ ਸਮਾਂ ਨਹੀਂ ਬੀਤਿਆ। ਤਾਂ ਇਹ ਅਵਸਥਾ ਆਰ ਅਵਸਥਾ ਦਾ ਨਾਮ ਹੈ T0 ਟਾਈਮ ਦੇ ਉੱਤੇ ਆਰ ਅਵਸਥਾ ਹੈ ਜੋ ਉਹ ਦੋ ਹੋਰ ਅਵਸਥਾਵਾਂ ਦੇ ਜੋੜ ਦੇ ਰੂਪ ਦੇ ਵਿੱਚ ਲਿਖੀ ਗਈ ਹੈ, ਦੇ ਰੂਪ ਦੇ ਵਿੱਚ ਲਿਖੀ ਗਈ ਹੈ, ਜਿਸ ਦੇ ਵਿੱਚ ਏ ਤੇ ਬੀ ਅਵਸਥਾਵਾਂ ਨੇ T0 ਟਾਈਮ ਦੇ ਉੱਤੇ ਹੀ। ਇਹ T0 ਨੂੰ ਕਹਿੰਦੇ ਆ ਕਿ T0 ਟਾਈਮ ਦੇ ਉੱਤੇ ਅਵਸਥਾ ਜੋ, ਇਸੇ ਤਰ੍ਹਾਂ T0 ਟਾਈਮ ਦੇ ਉੱਤੇ ਜੋ ਬੀ ਅਵਸਥਾ ਹੈ ਤੇ ਇਸ ਦਾ ਜਿਹੜਾ ਫਲੈਕਸ ਨਾਲ ਇਸ ਦੀ C1 ਨਾਲ ਤੇ ਬੀ ਹੈਗੀ ਹੈ C ਨਾਲ ਗੁਣਾ, ਇਸ ਦਾ ਜਿਹੜਾ ਪ੍ਰੋਬੇਬਿਲਿਟੀ ਐਂਪਲੀਟਿਊਡ ਹੈ ਉਹ C1 ਹੈ, ਦੂਜੀ ਦਾ C2 ਹੈ। ਇੰਨੀ ਮਾਤਰਾ ਦੀ ਇਹ ਅਵਸਥਾ ਹੈ ਤੇ ਇੰਨੀ C2 ਮਾਤਰਾ ਦੀ ਇਹ ਬੀ ਵਾਲੀ ਅਵਸਥਾ, ਦੋਨਾਂ ਨੂੰ ਮਿਲਾ ਕੇ RT ਅਵਸਥਾ ਬਣਦੀ ਹੈ। ਹਾਂ, ਉਹਦਾ ਜਿਓਮੈਟ੍ਰੀਕਲ ਮੀਨਿੰਗ ਕਿਸੇ ਗ੍ਰਾਫ ਪੇਪਰ ਤੇ ਬਣਾ ਕੇ ਦੇਖ ਸਕਦੇ ਹਾਂ ਕਿ ਦੋ ਵੈਕਟਰਾਂ ਨੂੰ ਜੋੜ ਕੇ ਜਿਵੇਂ ਤੀਜਾ ਵੈਕਟਰ ਬਣਦਾ, ਤਰ੍ਹਾਂ ਦੀ ਚੀਜ਼ ਹੈ ਇਹ। ਲੇਕਿਨ ਕੁਆਂਟਮ ਮਕੈਨਿਕਸ ਵਿੱਚ ਜੇ ਆਪਾਂ ਫੋਟੋ ਬਣਾ ਕੇ ਵੈਕਟਰ ਬਣਾ ਕੇ, ਇੱਥੇ ਉਹਨਾਂ ਦਾ ਇਹ ਨਹੀਂ ਹੁੰਦਾ ਤੇ ਇੱਥੇ ਫੋਟੋਆਂ ਥੋੜ੍ਹੀਆਂ ਅਵੋਇਡ ਕੀਤੀਆਂ ਜਾਂਦੀਆਂ। ਅੱਗੇ ਪੜ੍ਹਦੇ ਹਾਂ। The same superposition relation must hold between the states of motion throughout the time during which the system is undisturbed and must lead to the same equation between the cats corresponding to the states at any time t, the undisturbed time interval. For example, the equation लिखी जाएगी जिथे t टाइम ਦੇ ਉੱਤੇ ਸਾਰਾ ਕੁਝ ਹੁੰਦਾ। ਪਹਿਲਾਂ ਉੱਪਰ ਸਾਰਾ ਪੜ੍ਹ ਲਈਏ ਕਿ the same superposition, यही सुपरपोजिशन रिलेशन है जो C1 ਤੇ C2 ਹੈ ਜੀ। ਸੁਪਰਪੋजिशन ਬੜੀਆਂ ਅਲੱਗ-ਅਲੱਗ ਅਵਸਥਾਵਾਂ ਦੀ ਕੰਪੋਨੈਂਟ ਟਾਈਪ ਦੇ ਵਿੱਚ ਹੈ। The same superposition relation must hold between the states of motion, ਕਿ ਜਿਹੜੀ ਗਤੀ ਦੀਆਂ ਅਵਸਥਾਵਾਂ ਦੇ ਦਰਮਿਆਨ ਜਿਹੜੀ ਇਹ ਰਿਲੇਸ਼ਨ ਹੈ ਇਹ ਉਦੋਂ ਵੀ ਲਾਗੂ ਰਹਿਣੀ ਚਾਹੀਦੀ ਹੈ the time during which the system, ਜੇ ਤੱਕ ਸਿਸਟਮ ਚਾਲੂ ਨਹੀਂ ਹੁੰਦਾ, and must lead to the same equation at corresponding states at any time t। ਪਹਿਲਾਂ ਇਹ ਸ਼ੁਰੂਆਤੀ ਟਾਈਮ ਦੇ ਉੱਤੇ ਅਵਸਥਾ ਸੀਗੀ ਸਮੇਂ ਦੇ ਇੱਕ ਪਲ ਦੇ ਉੱਤੇ, ਹੁਣ ਕੋਈ ਸਮੇਂ ਦੇ ਹੋਰ ਪਲ ਦੇ ਉੱਤੇ ਸਮੇਂ ਦਾ ਅੱਗੇ ਬੀਤਿਆ ਵਾਲਾ ਟਾਈਮ ਹੈ ਕੋਈ ਟੀ, ਜਿਸ ਨੂੰ ਕਿਹਾ ਗਿਆ ਜ਼ੀਰੋ ਬਿਲਕੁਲ ਸ਼ੂਨਿਆ ਟਾਈਮ ਹੈ, ਸ਼ੁਰੂਆਤੀ ਟਾਈਮ ਹੈ, ਟੀ ਕੋਈ ਖਾਸ ਟਾਈਮ ਟੀ ਹੈ ਇਸ ਦੇ ਜਿਹੜਾ ਕਿ ਤੱਕ T0 ਤੋਂ ਲੈ ਕੇ T ਤੱਕ ਦਾ ਇੰਟਰਵਲ ਹੈ ਇਹ ਅਨਡਿਸਟਰਬਡ ਹੈ। ਤੇ ਇਹਨਾਂ ਅਵਸਥਾਵਾਂ ਦੇ ਦਰਮਿਆਨ ਜਿਹੜੀ T ਟਾਈਮ ਦੇ ਉੱਤੇ ਜਿਹੜੀਆਂ ਅਵਸਥਾਵਾਂ ਹੋਣਗੀਆਂ AT ਤੇ BT, ਇੱਥੇ ਦੇਖੋ AT0 ਤੇ BT0 ਹੈ, BT ਨਾਟ ਕਿਹਾ ਜਾਂਦਾ ਵੈਸੇ ਇਸ ਨੂੰ, AT ਨਾਟ BT ਨਾਟ, ਤੇ ਇੱਥੇ AT ਜੋ ਅਵਸਥਾ ਹੈ ਤੇ BT ਜੋ ਅਵਸਥਾ ਹੈ ਤੇ RT ਜੋ ਅਵਸਥਾ ਹੈ ਇਹ T ਟਾਈਮ ਨਾਲ ਸੰਬੰਧ ਰੱਖਦੀ ਹੈ। ਤਾਂ ਇਹਨਾਂ ਦੇ ਵਿਚਕਾਰ ਇਹ ਸੇਮ ਰਿਲੇਸ਼ਨ ਕਾਇਮ ਰਹਿੰਦੀ ਹੈ ਜੋ ਓਰੀਜਨਲ T0 ਟਾਈਮ ਦੇ ਉੱਤੇ ਹੈ, ਉਹੀ ਰਿਲੇਸ਼ਨ ਇੱਥੇ ਵੀ ਬਣੀ ਰਹਿੰਦੀ ਹੈ। Provided the arbitrary numerical factors by which these cats may be multiplied are suitably ਇੱਥੇ ਜ਼ਰੂਰਤ ਹੁੰਦੀ ਹੈ ਕਿ ਜਿਹੜੇ numerical factor ਨੇ ਜਿਨ੍ਹਾਂ ਦੇ ਨਾਲ ਇਹ ਕੈਟਾਂ ਨੂੰ ਮਲਟੀਪਲਾਈ ਕੀਤਾ ਹੁੰਦਾ ਉਹ ਰੂਪ ਦੇ ਵਿੱਚ ਚੁਣੇ ਗਏ ਹੋਣ।
it follows that p cats are functions of the p dot cats, and each pt cat is the result of some linear operator applied to pt naught। ਤਾਂ ਇਸ ਤੋਂ ਇਹ ਪਤਾ ਚੱਲਦਾ ਹੈ ਕਿ ਜਿਹੜੀ ਟੀ ਟਾਈਮ ਦੇ ਉੱਤੇ ਪੀ ਕੱਟ ਵਾਲੀ ਅਵਸਥਾ ਹੈ ਉਹ ਜ਼ੀਰੋ ਟਾਈਮ ਦੇ ਉੱਤੇ ਟੀ ਨਾਟ ਟਾਈਮ ਦੇ ਉੱਤੇ ਜੋ ਪੀ ਦੀ ਅਵਸਥਾ ਹੈ ਉਸ ਦਾ ਇੱਕ ਲੀਨੀਅਰ ਫੰਕਸ਼ਨ ਹੁੰਦੀ ਹੈ। ਯਾਨੀ ਕਿ ਜਿਹੜੇ ਟੀ ਟਾਈਮ ਦੇ ਉੱਤੇ ਪੀ ਕੱਟ ਨੇ ਪੀਟੀ ਕੱਟ ਉਹ ਪੀਟੀ ਜ਼ੀਰੋ ਟਾਈਮ ਦੇ ਉੱਤੇ ਜਿਹੜੇ ਕੱਟ ਹੁੰਦੇ ਨੇ ਉਹਨਾਂ ਦਾ ਇੱਕ ਲੀਨੀਅਰ ਫੰਕਸ਼ਨ ਹੁੰਦੀ ਹੈ। then and each pt cut is the result of some linear operator applied to cut। ਤੇ ਜਿਹੜਾ ਹਰੇਕ ਇੰਡੀਵਿਜੂਅਲ ਪੀਟੀ ਕੱਟ ਹੈ ਇਹ ਪੀਟੀ ਜ਼ੀਰੋ ਕੱਟ ਦੇ ਉੱਤੇ ਕਿਸੇ ਲੀਨੀਅਰ ਆਪਰੇਟਰ ਦੀ ਐਪਲੀਕੇਸ਼ਨ ਦਾ ਉਸਦਾ ਨਤੀਜਾ ਹੁੰਦਾ ਹੈ ਕਿ ਸ਼ੁਰੂਆਤੀ ਟਾਈਮ ਦੇ ਉੱਤੇ ਜੋ ਅਵਸਥਾ ਹੈ ਉਸਦੇ ਉੱਤੇ ਕੋਈ ਆਪਰੇਟਰ ਅਪਲਾਈ ਹੁੰਦਾ ਕਿਰਿਆ ਕਰਦਾ ਦੇ ਉੱਤੇ ਕੋਈ ਲੀਨੀਅਰ ਆਪਰੇਟਰ ਜਿਸ ਦੇ ਬਾਰੇ ਆਪਾਂ ਪੜਾਂਗੇ ਤੇ ਉਹ ਆਪਰੇਟਰ ਉਸਨੂੰ ਕੀ ਕਿਹਾ ਜਾਂਦਾ ਉਹ ਪੀਟੀ ਨਾਟ ਵਾਲੀ ਅਵਸਥਾ ਦੇ ਉੱਤੇ ਪ੍ਰਤੀਕਿਰਿਆ ਕਰਦਾ ਤੇ ਜਿਸ ਦੇ ਨਾਲ ਸਾਨੂੰ ਪੀਟੀ ਕੱਟ ਮਿਲਦਾ। ਪੀਟੀ ਜ਼ੀਰੋ ਕੱਟ ਹੈ ਜਿਹੜਾ ਇਹ ਪੀਟੀ ਕੱਟ ਦੇ ਵਿੱਚ ਚੇਂਜ ਹੋ ਜਾਂਦਾ। ਹਰੇਕ ਪੀਟੀ ਕੱਟ ਦੇ ਉੱਤੇ ਉਹ ਅਪਲਾਈ ਹੁੰਦਾ। ਇਨ ਸਿੰਬਲ ਤਾਂ ਹੁਣ ਅਸੀਂ ਇਸ ਨੂੰ ਚਿੰਨ੍ਹਾਂ ਦੇ ਵਿੱਚ ਲਿਖਾਂਗੇ। ਸ਼ਬਦਾਂ ਦੇ ਵਿੱਚ ਪੜ੍ਹਿਆ ਆਪਾਂ ਨੇ ਕਿ ਪੀਟੀ ਕੱਟ ਹੈ ਜੋ ਇਹ ਪੀਟੀ ਜ਼ੀਰੋ ਕੱਟ ਦੇ ਉੱਤੇ ਜਦੋਂ ਟੀ ਅਪਲਾਈ ਹੁੰਦਾ ਉਦੋਂ ਇਹ ਬਣਦਾ। ਟੀ ਟਾਈਮ ਅਪਲਾਈ ਹੁੰਦਾ ਜਿਵੇਂ ਟਾਈਮ ਦਾ ਆਪਰੇਟਰ ਹੈ ਕਿ ਕੈਪੀਟਲ ਟੀ ਪੀਟੀ ਜ਼ੀਰੋ ਦੇ ਉੱਤੇ ਜੋ ਅਪਲਾਈ ਹੁੰਦਾ ਤਾਂ ਇਹ ਪੀਟੀ ਕੱਟ ਬਣਾਉਂਦਾ ਸਾਨੂੰ ਨਵੀਂ ਅਵਸਥਾ ਬਣਾਉਂਦਾ ਕੱਟ ਦੀ ਟੀ ਕੱਟ ਦੀ ਕੱਟ ਪੀ ਹੈ ਲੇਕਿਨ ਇਹ ਟੀ ਟਾਈਮ ਦੇ ਉੱਤੇ ਹੈ ਤੇ ਟੀ ਟਾਈਮ ਦੇ ਉੱਤੇ ਇਸ ਦੀ ਅਵਸਥਾ ਹੈ ਆਈਗਨ ਸਟੇਟ ਤੇ ਸਿੰਪਲ ਹੈ ਇਹ ਚੈਪਟਰ ਵੀ ਕਾਫੀ ਸੌਖਾ ਹੈ ਮੈਂ ਫਿਰ ਵੀ ਇਸ ਨੂੰ ਹੌਲੀ ਹੌਲੀ ਪੜ੍ਹ ਰਿਹਾ ਕਿਉਂਕਿ ਇੰਪੋਰਟੈਂਟ ਦੇ ਵਿੱਚ ਸ਼੍ਰੋਡਿੰਜਰ ਇਕੁਏਸ਼ਨ ਦੀ ਗੱਲ ਹੋਈ ਹੈ। ਫਿਰ T is a linear operator independent of P and depending only on T and T is zero। ਜਿਹੜਾ T ਹੈ ਇਹ ਇੱਕ ਲੀਨੀਅਰ ਆਪਰੇਟਰ ਹੈ ਜੋ ਕਿ P ਤੋਂ ਸੁਤੰਤਰ ਹੈ। P ਨਾਲ ਇਸਦਾ ਕੋਈ ਲੈਣਾ ਦੇਣਾ ਨਹੀਂ ਹੈ। P ਜੋ ਸਾਡੀ ਅਵਸਥਾ ਦਾ ਨਾਮ ਹੈ ਤੇ ਡਿਪੈਂਡ ਇਹ ਸਿਰਫ T ਦੇ ਉੱਤੇ ਡਿਪੈਂਡ ਕਰਦਾ ਹੈ ਟਾਈਮ ਦੇ ਉੱਤੇ T ਨਾਲ ਇਸਦਾ ਕੋਈ ਰਿਲੇਸ਼ਨ ਹੈ ਕਿ T ਆਪਰੇਟਰ ਕਿਸ ਟਾਈਪ ਦਾ ਤੇ T ਜ਼ੀਰੋ ਦੇ ਉੱਤੇ ਵੀ ਇਹ ਡਿਪੈਂਡ ਕਰਦਾ ਕਿ ਸ਼ੁਰੂਆਤੀ ਟਾਈਮ ਦੇ ਉੱਤੇ ਵੀ ਡਿਪੈਂਡ ਕਰਦਾ ਹੈ ਤੇ ਟੀ ਟਾਈਮ ਦੇ ਉੱਤੇ ਵੀ ਟੀ ਟਾਈਮ ਦੇ ਉੱਤੇ ਇਸਦਾ ਰੂਪ ਕੁਝ ਹੋਰ ਹੋ ਸਕਦਾ ਹੈ ਤੇ ਟੀ ਜ਼ੀਰੋ ਦੇ ਟਾਈਮ ਦੇ ਉੱਤੇ ਹੋਰ ਹੋ ਸਕਦਾ ਹੈ। We now assume that each PT cat has the same length as the corresponding PT0। ਤਾਂ ਅਸੀਂ ਇਹ ਮੰਨਦੇ ਹਾਂ ਕਿ ਹੁਣ ਜਿਹੜਾ ਹਰੇਕ PT cat ਹੈਗਾ ਇਹ ਇਸਦੀ ਜਿਹੜੀ ਲੰਬਾਈ ਹੈ ਇਹ ਸੰਬੰਧਿਤ ਪੀਟੀ ਜ਼ੀਰੋ ਕੱਟ ਦੇ ਨਾਲ ਸੰਬੰਧਿਤ ਹੁੰਦੀ ਹੈ ਉਹੀ ਲੰਬਾਈ ਹੁੰਦੀ ਹੈ ਜੋ ਪੀਟੀ ਜ਼ੀਰੋ ਦੀ ਹੈ। ਪੀਟੀ ਜ਼ੀਰੋ ਦੇ ਪਹਿਲਾਂ ਮੰਨ ਲਿਆ ਹੈ ਕਿ ਪੀਟੀ ਕੱਟ ਹੈ ਜੋ ਇਸਦੀ ਜਿਹੜੀ ਲੰਬਾਈ ਹੈ ਉਹ ਸੰਬੰਧਿਤ ਪੀਟੀ ਨਾਟ ਕੱਟ it is not necessarily possible to choose the arbitrary numerical factors by which the p cats may be multiplied so as to make this go without destroying the linear dependence of the parts। So the new assumption is a physical one and not just a question of notation। ਇਹ ਹਮੇਸ਼ਾ ਹੀ ਜ਼ਰੂਰੀ ਨਹੀਂ ਹੁੰਦਾ ਕਿ ਜਿਹੜੇ
ਨੂਮੈਰੀਕਲ ਫੈਕਟਰ ਨੇ ਮਨਚਾਹੇ ਨੂਮੈਰੀਕਲ ਫੈਕਟਰ ਸੰਖਿਅਕ ਫੈਕਟਰ ਨੇ ਜਿਹੜੇ ਜਿਨ੍ਹਾਂ ਨਾਲ ਗੁਣਾ ਕੀਤਾ ਗਿਆ ਹੈ, ਇਹਨਾਂ ਨੂੰ ਹਮੇਸ਼ਾ ਹੀ ਚੁਣਨਾ ਸੰਭਵ ਨਹੀਂ ਹੁੰਦਾ ਕਿ ਅਹ, ਵੀ, ਜਿਨ੍ਹਾਂ ਦੇ ਨਾਲ ਅਸੀਂ ਘਟਾਂ ਨੂੰ ਮਲਟੀਪਲਾਈ ਕਰਦੇ ਹਾਂ ਕੀਤਾ ਤੇ ਉਹਨਾਂ ਨੂੰ ਹਮੇਸ਼ਾ ਹੀ ਮਨਚਾਹੇ ਤੌਰ ਤੇ ਉੱਤੇ ਚੁਣਨਾ ਸੰਭਵ ਨਹੀਂ ਹੁੰਦਾ। So as to make this so without destroying the lineage of the uh, so as to make so make this so ਤਾਂ ਇਸ ਤਰ੍ਹਾਂ ਨਾਲ ਇਹਨਾਂ ਨੂੰ ਬਣਾਉਣ ਦੇ ਲਈ ਕਿ ਜਿਹੜੀ ਲੀਨੀਅਰ ਡਿਪੈਂਡੈਂਸ ਹੈ ਇਹਨਾਂ ਦੀ ਪੀਟੀਜ਼ ਦੀ ਪੀਟੀ ਨੋਟਸ ਉੱਤੇ ਉਹ ਬਣੀ ਰਹੇ ਲੀਨੀਅਰ ਡਿਪੈਂਡੈਂਸ ਉਹ ਡਿਸਟਰੋਏ ਨਾ ਹੋਵੇ। So the new injunction is a physical one and not just a question of ਤਾਂ ਜਿਹੜੀ ਇੱਕ ਨਵੀਂ ਧਾਰਨਾ ਹੈ ਉਹ ਇੱਕ ਭੌਤਿਕੀ ਧਾਰਨਾ ਹੁੰਦੀ ਹੈ ਤੇ ਇਹ ਚਿੰਨ੍ਹ ਦਾ ਸਵਾਲ ਨਹੀਂ ਹੁੰਦਾ। ਇਹ ਨਾਟ ਇਹ ਸਿਰਫ ਇੱਕ ਚਿੰਨ੍ਹ ਦਾ ਸਵਾਲ ਹੀ ਨਹੀਂ ਹੁੰਦਾ, ਇਹ ਇੱਕ ਭੌਤਿਕੀ ਧਾਰਨਾ ਹੈ। It involves a kind of sharpening of the principle of superposition ਤਾਂ ਦੇ ਵਿੱਚ ਸੁਪਰਪੋਜੀਸ਼ਨ ਦਾ ਜਿਹੜਾ ਸਿਧਾਂਤ ਹੈ ਉਸ ਨੂੰ ਹੋਰ ਕਰਨ ਦੀ ਕਿਸਮ ਸ਼ਾਮਲ ਕੀਤੀ, ਯਾਨੀ ਕਿ ਜਿਹੜਾ ਸੁਪਰਪੋਜੀਸ਼ਨ ਪ੍ਰਿੰਸੀਪਲ ਹੈ ਉਸ ਨੂੰ ਅੱਗੇ ਡਿਵੈਲਪ ਕੀਤਾ ਜਾਏਗਾ। The arbitrariness in that now becomes merely a phase factor which must be independent of P in order that the linear dependence of PT cuts on the P nots not cuts may be preserved। ਤਾਂ ਜਿਹੜੀ PT ਕੱਟਾਂ ਦੇ ਵਿੱਚ ਸਾਡਾ ਕਿਸੇ ਵੀ ਤਰ੍ਹਾਂ ਨਾਲ ਜਿਹੜੀ ਸਾਡੀ ਮਨਚਾਹਾ ਕੁਝ ਕਰਨ ਦੀ ਜਿਹੜੀ ਸਾਡੀ ਖੁੱਲ੍ਹ ਹੈ ਉਹ ਹੁਣ ਸਿਰਫ ਇੱਕ ਫੇਜ਼ ਫੈਕਟਰ ਬਣ ਕੇ ਰਹਿ ਜਾਂਦੀ ਹੈ, ਜਿਹੜਾ ਕਿ ਵਿੱਚ ਮਸਟ ਵੀ ਜੋ ਕਿ ਪੀ ਤੋਂ ਸੁਤੰਤਰ ਹੋਣਾ ਚਾਹੀਦਾ ਹੈ। that the linear dependence of the PTs on that parts may be preserved ਤਾਂ ਜੋ ਜਿਹੜੀ ਪੀਟੀ ਕੱਟਾਂ ਦੀ ਪੀਟੀ ਨੋਟ ਕੱਟਾਂ ਦੇ ਉੱਤੇ ਜਿਹੜੀ ਡਿਪੈਂਡੈਂਸ ਹੈ ਨਿਰਭਰਤਾ ਲੀਨੀਅਰ ਡਿਪੈਂਡੈਂਸ ਹੈ ਉਹ ਸੁਰੱਖਿਅਤ ਰਹੇ, ਉਹ ਸੁਰੱਖਿਅਤ ਹੋ ਸਕੇ। ਤਾਂ ਜਿਹੜਾ ਸਾਡਾ ਪੀਟੀ ਕੱਟਾਂ ਦੇ ਵਿੱਚ ਕੁਝ ਵੀ ਮਨਚਾਹਾ ਕਰਨ ਦਾ ਕੁਝ ਵੀ ਕਰਨ ਦਾ ਜੋ ਸਾਡੀ ਸੁਤੰਤਰਤਾ ਹੈ ਉਹ ਇੱਕ ਫੇਜ਼ ਫੈਕਟਰ ਦੇ ਰੂਪ ਦੇ ਵਿੱਚ ਰਹਿ ਜਾਂਦੀ ਹੈ। ਜੋ ਜਿਹੜੀ ਪੀਟੀ ਕੱਟਾਂ ਦੀ ਨੋਟ ਕੱਟਾਂ ਦੇ ਉੱਤੇ ਲੀਨੀਅਰ ਡਿਪੈਂਡੈਂਸ ਹੈ ਉਹ ਬਣੀ ਰਹੇ। From the condition that the length of C1 PT cut plus C2 QT equals that of C1 PT naught cut plus C2 QT naught for any complex numbers C1, C2, we can reduce that the QT PT cut is equal to the QT not cut PT not cut inner product। ਤਾਂ ਜਿਹੜੀ ਲੰਬਾਈ ਦੀ ਸਾਡੀ ਕੰਡੀਸ਼ਨ ਹੈ ਤੋਂ from the condition that the length of this position C1 PT cut T ਟਾਈਮ ਦੇ ਉੱਤੇ P ਹੈ ਜੋ ਇਸ ਨੂੰ C ਨਾਲ ਮਲਟੀਪਲਾਈ ਕਰਕੇ ਤੇ Q T ਹੈ ਜੋ T ਟਾਈਮ ਦੇ ਉੱਤੇ ਜੋ Q ਅਵਸਥਾ ਹੈ ਤੇ P ਤੇ Q ਦੋ ਅਵਸਥਾਵਾਂ ਨੇ C1 ਤੇ C2 ਦੇ ਨਾਲ ਮਲਟੀਪਲਾਈ ਕਰਕੇ ਸੁਪਰ ਇੰਪੋਜ਼ ਕੀਤਾ ਜਾਂਦਾ। ਤਾਂ ਇਹਨਾਂ ਦੀ ਜਿਹੜੀ ਲੰਬਾਈ ਦੀ ਕੰਡੀਸ਼ਨ ਹੈ ਉਹ
ਦੂਜੇ ਟੀ ਨੌਟ ਟਾਈਮ ਦੇ ਉੱਤੇ ਜੋ ਇਹਨਾਂ ਦੀਆਂ ਅਵਸਥਾਵਾਂ ਦੀ ਹੈ ਉਹਨਾਂ ਦੇ ਜੋੜ ਦੇ ਬਰਾਬਰ ਹੋਣੀ ਚਾਹੀਦੀ ਹੈ ਫॉर ਐਨੀ ਕੰਪਲੈਕਸ ਨੰਬਰ C1 C2 ਜਿੱਥੇ C1 ਤੇ C2 ਕੋਈ ਵੀ ਕੰਪਲੈਕਸ ਨੰਬਰ ਨੇ ਵੀ ਕੈਨ ਰਿਡਿਊਸ ਦੈਟ। ਅਸੀਂ ਇਹ ਕੱਢ ਸਕਦੇ ਹਾਂ ਨਤੀਜਾ ਕਿ QT ਤੇ PT ਦਾ ਜਿਹੜਾ ਇਨਰ ਪ੍ਰੋਡਕਟ ਹੈ ਉਹ QT ਨੌਟ ਤੇ PT ਨੌਟ ਦੇ ਇਨਰ ਪ੍ਰੋਡਕਟ ਦੇ ਬਰਾਬਰ ਰਹੇ ਕਿਉਂਕਿ ਇਨਰ ਪ੍ਰੋਡਕਟ ਹੀ ਇਸ ਦੀ ਜਿਹੜੀ ਲੈਂਥ ਹੈ ਉਸ ਨੂੰ ਬਰਾਬਰ ਕਰਦਾ ਹੈ। Connection between the PT cuts and PT not cuts is formally similar to the connection had in chapter 25 between the displaced and undisplaced cuts with the process of time displacement instead of the phase displacement of 20 chapter 20। ਤਾਂ ਪੀਟੀ ਕੈਟਾਂ ਤੇ ਪੀਟੀ ਨੋਟ ਕੈਟਾਂ ਦੇ ਦਰਮਿਆਨ ਜਿਹੜਾ ਸੰਬੰਧ ਹੈ ਇਹ ਰਸਮੀ ਤੌਰ ਤੇ ਉਸ ਕਨੈਕਸ਼ਨ ਉਸ ਸੰਬੰਧ ਦੇ ਨਾਲ ਮਿਲਦਾ ਜੁਲਦਾ ਜੋ ਅਸੀਂ ਚੈਪਟਰ 25 ਦੇ ਵਿੱਚ ਪੜ੍ਹਿਆ ਸੀ ਜਿਸ ਦੇ ਵਿੱਚ ਵਿਸਥਾਪਿਤ ਕੀਤੇ ਹੋਏ ਤੇ ਨਾ ਵਿਸਥਾਪਿਤ ਕੀਤੇ ਹੋਏ ਕੈਟਾਂ ਦੇ ਦਰਮਿਆਨ ਵਿਦ ਦ ਪ੍ਰੋਸੈਸ ਆਫ ਟਾਈਮ ਜਿਸ ਦੇ ਵਿੱਚ ਅਸੀਂ ਸਪੇਸ ਡਿਸਪਲੇਸਮੈਂਟ ਕੀਤੀ ਉਹਨਾਂ ਦੀ ਪੋਜੀਸ਼ਨ ਨੂੰ ਹਿਲਾਇਆ ਸੀ ਪੋਜੀਸ਼ਨ ਨੂੰ ਹੋਰ ਪਾਸੇ ਸ਼ਿਫਟ ਕੀਤਾ ਸੀ। ਇੱਥੇ ਅਸੀਂ ਟਾਈਮ ਨੂੰ ਸ਼ਿਫਟ ਕਰਦੇ ਹਾਂ ਇੱਥੇ ਟਾਈਮ ਡਿਸਪਲੇਸਮੈਂਟ ਹੋਏਗੀ ਉਹਨਾਂ ਤਾਂ ਉਸ ਤਰ੍ਹਾਂ ਨਾਲ ਇਹ ਸੰਬੰਧ ਮਿਲਦਾ ਜੁਲਦਾ 25 ਚੈਪਟਰ ਵਿੱਚ ਪੜ੍ਹੇ ਹੋਏ ਸਪੇਸ ਦੇ ਡਿਸਪਲੇਸਮੈਂਟ ਪੋਜੀਸ਼ਨ ਦੇ ਡਿਸਪਲੇਸਮੈਂਟ ਇੱਥੇ ਟਾਈਮ ਡਿਸਪਲੇਸਮੈਂਟ। Equations PT cat is equal to EP T operating on PT not cat and QT inner product is equal to QT not the PT not product play the part of equations PD cat is equal to D operating on P cat and QD PD equal to QP of chapter 2। ਹਾਂ ਜਿਹੜੀਆਂ ਇਕੁਏਸ਼ਨਾਂ ਨੇ ਇਹ ਕਿ ਟੀ ਟਾਈਮ ਦੇ ਉੱਤੇ ਪੀ ਦੀ ਅਵਸਥਾ ਹੈ ਇਹ ਸ਼ੁਰੂਆਤੀ ਟਾਈਮ ਦੇ ਉੱਤੇ ਇੱਕ ਟੀ ਆਪਰੇਟ ਕਰਨ ਨਾਲ ਬਣਦੀ ਹੈ ਤੇ ਜਿਹੜਾ ਟੀ ਟਾਈਮ ਦੇ ਉੱਤੇ ਕਿਊ ਅਵਸਥਾ ਤੇ ਪੀ ਅਵਸਥਾ ਦਾ ਦੋ ਅਵਸਥਾਵਾਂ ਦਾ ਇਨਰ ਪ੍ਰੋਡਕਟ ਹੈ ਉਹ ਸ਼ੁਰੂਆਤੀ ਟਾਈਮ ਦੇ ਉੱਤੇ ਕਿਊ ਤੇ ਪੀ ਦਾ ਜੋ ਪ੍ਰੋਡਕਟ ਹੈ ਉਸਦੇ ਬਰਾਬਰ ਹੈ। ਇਹ play the part of equation ਇਹ ਇਹਨਾਂ ਇਕੁਏਸ਼ਨਾਂ ਦਾ ਇੱਕ ਹਿੱਸਾ ਜਿਹੜੀਆਂ PD is equal to DP ਵਾਲੀ ਇਕੁਏਸ਼ਨ ਹੈ ਜਿਸ ਦੇ ਵਿੱਚ P ਅਵਸਥਾ ਦੇ ਉੱਤੇ ਇੱਕ ਡਿਸਪਲੇਸਮੈਂਟ ਆਪਰੇਟਰ ਅਪਲਾਈ ਹੁੰਦਾ ਤੇ P ਡਿਸਪਲੇਸਡ ਵੈਕਟਰ ਬਣਦਾ ਤੇ ਇਸੇ ਤਰ੍ਹਾਂ ਜਿਹੜਾ ਕਿਊ ਡਿਸਪਲੇਸਡ ਅਵਸਥਾ ਤੇ ਪੀ ਡਿਸਪਲੇਸਡ ਅਵਸਥਾ ਦਾ ਕਿਨਰ ਪ੍ਰੋਡਕਟ ਹੈ ਇਹ ਸੀ ਦੇ ਬਰਾਬਰ ਆਉਂਦਾ ਤੇ ਕਿਊ ਤੇ ਪੀ ਦੇ ਇਨਰ ਪ੍ਰੋਡਕਟ ਦੇ ਬਰਾਬਰ ਹੈ ਜੋ ਚੈਪਟਰ 25 ਦੇ ਵਿੱਚ ਪੜ੍ਹਿਆ ਤਾਂ ਇਹਨਾਂ ਦਾ ਇੱਕ ਹਿੱਸਾ ਇਹ ਸਾਨੂੰ ਅਵਸਥਾ ਦਿਖਾਉਂਦੀ ਹੈ ਪੀਟੀ ਵਾਲੀ। We can develop the consequences of these equations as in chapter 25 and can deduce that T contains an arbitrary numerical vector of modulus unity and satisfies T bar T equal to 1। ਤਾਂ ਅਸੀਂ ਇਹਨਾਂ ਇਕੁਏਸ਼ਨ 25ਵੇਂ ਚੈਪਟਰ ਵਿੱਚ ਪੜ੍ਹੀਆਂ ਇਹਨਾਂ ਇਕੁਏਸ਼ਨਾਂ ਦੇ ਨਤੀਜਿਆਂ ਹੋਰ ਡਿਵੈਲਪ ਕਰ ਸਕਦੇ ਹਾਂ ਤੇ ਇਹ ਕੱਢ ਸਕਦੇ ਹਾਂ ਕਿ ਇਹ ਨਤੀਜਾ ਕੱਢ ਸਕਦੇ ਹਾਂ ਕਿ ਜਿਹੜਾ ਟੀ ਆਪਰੇਟਰ ਹੈ ਇਹ ਕੋਈ ਮਨਚਾਹਾ ਸੰਖਿਅਕ ਫੈਕਟਰ ਜਿਸਦਾ ਮੋਡੂਲਸ 1 ਹੈ ਉਹ ਰੱਖਦਾ ਤੇ ਇਹ
ਇਹ ਇਕੁਏਸ਼ਨ ਨੂੰ ਸੈਟੀਸਫਾਈ ਕਰਦਾ ਹੈ ਕਿ ਟੀ ਬਾਰ ਟੀ ਇਜ਼ ਇਕੁਅਲ ਟੂ 1, ਜਿਵੇਂ ਉਹ ਯੂ ਨਾਟ ਯੂ ਬਾਰ ਯੂ ਵਾਲੇ ਸੀ ਪੜ੍ਹੇ ਸੀਗੇ ਤੇ ਚੈਪਟਰਾਂ ਦੇ ਵਿੱਚ, ਉਸ ਤਰ੍ਹਾਂ ਇਹ ਟੀ ਨਾਟ ਟੀ ਇਹ ਸੇਮ corresponding to ਜਿਵੇਂ ਡੀ ਵਾਲਾ ਪੜ੍ਹਿਆ ਸੀਗਾ, ਡੀ ਬਾਰ ਡੀ ਇਜ਼ ਇਕੁਅਲ ਟੂ 1 25ਵੇਂ ਚੈਪਟਰ ਵਿੱਚ, ਉਸੇ ਤਰ੍ਹਾਂ ਨਾਲ ਇਹ ਟੀ ਨਾਈਟਰੀ ਆਪਰੇਟਰ ਹੁੰਦਾ। We pass to the infinitesimal case by making t approaches to t naught and assume from physical continuity that the limit t approaches to t naught t cat minus dt naught cat divided by t approaches t naught exists. ਅਸੀਂ ਇੱਥੇ t ਟਾਈਮ ਦੀ ਜਗ੍ਹਾ t naught ਤੱਕ ਇਸ ਜਿਹੜੀ ਲਿਮਟ ਹੈ ਇਸ ਨੂੰ ਵਾਲਾ ਜੋ ਮਾਮਲਾ ਦੇ ਵੱਲ ਪਹੁੰਚਦੇ ਹਾਂ ਕਿ assume from physical continuity that the limit, ਯਾਨੀ ਕਿ ਜਿਹੜੀ ਭੌਤਿਕੀ ਨਿਰੰਤਰਤਾ ਹੈ ਉਸ ਤੋਂ ਅਸੀਂ ਇਹ ਮੰਨਦੇ ਹਾਂ ਕਿ ਇਹ ਵਾਲੀ ਲਿਮਟ ਹੈ ਜਿਹੜੀ ਇਹ ਹੈ ਕਿ ਟੀ ਜੋ ਟੀ ਟਾਈਮ ਦੇ ਉੱਤੇ ਅਵਸਥਾ ਹੈ ਉਹ ਉਸ ਤੋਂ ਪਹਿਲਾਂ ਦੀ ਅਵਸਥਾ ਹੈ ਜੋ ਸ਼ੁਰੂਆਤੀ ਅਵਸਥਾ ਟੀ ਨਾਟ ਵਾਲੇ ਟਾਈਮ ਦੇ ਉੱਤੇ ਉਸਦਾ ਜੋ ਡਿਫਰੈਂਸ ਹੈ ਤੇ ਦੋਵਾਂ ਦਾ ਜਿਹੜਾ ਜਦੋਂ ਟਾਈਮ ਟੀ ਹੈ ਜਿਹੜਾ ਟੀ ਜ਼ੀਰੋ ਤੱਕ ਪਹੁੰਚ ਜਾਂਦਾ ਤਾਂ ਬਹੁਤ ਸੂਖਮ ਪਲ ਦੀ ਅਵਸਥਾ ਹੈ ਤਾਂ ਉਹ ਉਹਦੇ ਨਾਲ ਜਿਹੜੀ ਡਿਵੀਜ਼ਨ ਹੈ ਉਹ ਲਿਮਿਟ ਐਗਜ਼ਿਸਟ ਕਰਦੀ ਹੈ। ਡਿਫਰੈਂਸ਼ੀਏਸ਼ਨ ਦਾ ਫਾਰਮੂਲਾ ਜਿਵੇਂ ਬਣਾਉਂਦਾ ਉਸ ਤਰ੍ਹਾਂ ਆ ਸਕਦਾ। This limit is just the derivative of pt, ਇਹ ਲਿਮਿਟ pt ਨੋਟ ਦਾ ਇੱਕ ਸਿਰਫ ਡੈਰੀਵੇਟਿਵ ਹੈ ਵਿਦ ਰਿਸਪੈਕਟ ਟੂ ਟੀ, ਟੀ ਨੋਟ ਦੇ ਨਾਲ ਦਾ ਡੈਰੀਵੇਟਿਵ ਦੇ ਤੌਰ ਤੇ। ਤਾਂ ਇਕੁਏਸ਼ਨ ਵੱਲ ਵਧਾਂਗੇ ਹੌਲੀ ਹੌਲੀ ਕਿ ਫਰੋਮ ਪੀ ਇਕੁਅਲ ਟੂ ਨਾਟ, ਇਹ ਅਸੀਂ ਇਕੁਏਸ਼ਨ ਪਹਿਲਾਂ ਅਸਿਊਮ ਕੀਤੀ ਹੈ ਕਿ ਜਿਹੜਾ ਪੀਟੀ ਹੈ ਇਹ ਪੀਟੀ ਨਾਟ ਦੇ ਉੱਤੇ ਟੀ ਦੀ ਇਕੁਏਸ਼ਨ ਨਾਲ ਬਣਦਾ। ਇਟ ਇਕੁਅਲਸ ਕੇ ਪੀਟੀ ਨਾਟ ਹੈ ਜਿਹੜਾ ਇੱਥੇ ਪੀਟੀ ਦੀ ਜਗ੍ਹਾ ਅਸੀਂ ਇੱਥੇ ਜਿਹੜੀ ਲਿਮਟ ਹੈ ਲਿਮਟ ਨੂੰ ਅਸੀਂ ਦੇ ਵਿੱਚ ਚੇਂਜ ਕਰ ਦਿੰਦੇ ਹਾਂ ਡੀ ਬਾਈ ਡੀ ਟੀ ਵਿੱਚ, ਤੇ ਡੀ ਪੀ ਟੀ ਜ਼ੀਰੋ ਬਾਈ ਡੀ ਟੀ ਨਾਟ ਇਜ਼ ਇਕੁਅਲ ਟੂ ਡੈਰੀਵੇਟਿਵ ਹੈ ਜਿਵੇਂ ਲਿਮਟ ਹੈ ਇੱਥੇ ਇਹਦੇ ਵਿੱਚ ਅਸੀਂ ਪੀਟੀ ਦੀ ਜਗ੍ਹਾ ਟੀ ਪੀ ਟੀ ਨਾਟ ਯੂਜ਼ ਕਰਾਂਗੇ। ਇੱਥੇ ਪੀਟੀ ਦੀ ਜਗ੍ਹਾ ਅਸੀਂ ਪੀਟੀ ਨਾਟ ਯੂਜ਼ ਕੀਤਾ ਤੇ -1 ਪੀਟੀ ਨਾਟ ਸੇਮ ਰਹਿ ਜਾਂਦਾ ਉੱਪਰ ਪੀਟੀ ਨਾਟ ਜਿਵੇਂ ਬਾਹਰ ਕੱਢ ਕੇ ਲਿਖਤਾ ਸੀ, t-1 ਕਾਮਨ ਕਰ ਲਿਆ ਤੇ ਡਿਵਾਈਡ ਬਾਈ ਟੀ ਐਜ਼ ਇਟ ਇਜ਼ ਇੱਥੇ ਰਹਿ ਜਾਂਦਾ। ਇਹ ਸਾਰੀ ਇਕੁਏਸ਼ਨ ਲਿਖ ਦਿੱਤੀ ਹੈ। The limit operator occurring here is like ਜਿਹੜਾ ਅਸੀਂ ਚੈਪਟਰ 25 ਦੇ ਵਿੱਚ ਇੱਕ ਲਿਮਿਟ ਆਪਰੇਟਰ ਪੜ੍ਹਿਆ ਸੀ d-1 ਬਾਈ dx ਵਾਲਾ, ਕਿ dx approaches to 0 ਇਸ ਦੇ ਵਰਗਾ ਹੈ ਜਿਹੜਾ ਲਿਮਿਟ ਆਪਰੇਟਰ ਹੈ। ਤੇ ਇਹ ਇੱਕ ਪਿਓਰ ਇਮੈਜਿਨਰੀ ਆਪਰੇਟਰ ਹੈ ਤੇ pure imaginary linear operator and is undetermined to the extent of an arbitrary additive pure imaginary number। ਇਹ ਪਿਓਰ ਕਾਲਪਨਿਕ ਲੀਨੀਅਰ ਆਪਰੇਟਰ ਰੇਖਿਕ ਆਪਰੇਟਰ ਤੇ ਇਹ ਉਸ ਹੱਦ ਤੱਕ ਨਿਰਧਾਰਿਤ ਨਹੀਂ ਹੁੰਦਾ, ਅਨਡਿਟਰਮਿਨਡ ਰਹਿੰਦਾ to the extent of an arbitrary additive pure imaginary number। ਤੇ ਇੱਕ ਮਨ ਚਾਹੇ ਜੋੜਨ ਵਾਲੇ ਜੋੜਾਤਮਕ ਜਿਸਮ
ਕਹਿ ਸਕਦੇ ਹਾਂ ਮਨ ਚਾਹੇ ਜੋੜਨ ਵਾਲੇ ਐਡਿਟਿਵ ਸ਼ੁੱਧ ਇਮੈਜਨਰੀ ਨੰਬਰ ਦੀ ਤੱਕ ਇਹ ਗੈਰ ਨਿਰਧਾਰਿਤ ਰਹਿੰਦਾ, ਨਿਰਧਾਰਿਤ ਨਹੀਂ ਕੀਤਾ ਜਾਂਦਾ। Operator, limit operator. Putting this limit operator multiplied by I h bar equal to h, or rather ht0, since it may depend on t naught. This equation becomes, when written for a general t, I h bar dpt cat by dt is equal to ht. Putting this limit operator multiplied by ਇਸ limit operator ਨੂੰ ਅਸੀਂ iota h bar ਦੇ ਨਾਲ ਮਲਟੀਪਲਾਈ ਕਰਦੇ ਹਾਂ, ਜਿਹੜਾ ਕਿ h ਦੇ ਬਰਾਬਰ ਹੁੰਦਾ iota h bar, ਜਾਂ ਫਿਰ h t naught ਦੀ ਜਗ੍ਹਾ ਵੀ ਇਸ ਨੂੰ ਲਿਖਦੇ ਹਾਂ। Since it may depend on t, ਕਿਉਂਕਿ t naught ਦੇ ਉੱਤੇ ਡਿਪੈਂਡ ਕਰਦਾ ਹੋ ਸਕਦਾ। This equation becomes, when written for a general t, ਜਦੋਂ ਇੱਕ ਆਮ t ਦੇ ਲਈ ਲਿਖੀ ਜਾਵੇ ਇਕੁਏਸ਼ਨ, ਤਾਂ ਇਹ ਜਿਹੜੀ ਇਕੁਏਸ਼ਨ ਹੈ ਇਸ ਤਰ੍ਹਾਂ ਨਾਲ ਲਿਖੀ ਜਾ ਸਕਦੀ ਹੈ, ਇਹ ਬਣ ਜਾਂਦੀ ਹੈ। ਇਹ ਲਿਮਿਟ ਆਪਰੇਟਰ ਨੂੰ ਆਇਓਟਾ ਐਚ ਬਾਰ ਨਾਲ ਅਸੀਂ ਗੁਣਾ ਕਰਦੇ ਹਾਂ, ਜਿਹੜਾ ਇਹ ਡੀਪੀਟੀ ਇੱਥੇ ਟੀ ਨੋਟ ਦੀ ਜਗ੍ਹਾ ਆਮ ਅਸੀਂ ਟੀ ਲਿਖਦੇ ਹਾਂ, ਪੀਟੀ ਐਟ ਬਾਈ ਡੀ ਟੀ ਨੋਟ ਦੀ ਜਗ੍ਹਾ ਸਿੱਧਾ ਟੀ ਲਿਖਾਂਗੇ। ਆਮ ਟੀ ਦੀ ਤੇ ਜਨਰਲ ਟੀ ਦੀ ਵਰਤੋਂ ਕੀਤੀ ਗਈ ਹੈ, ਤੇ ਇਸ ਨੂੰ ਆਈ ਐਚ ਨਾਲ ਮਲਟੀਪਲਾਈ ਕਰਦੇ ਹਾਂ, ਜਾਂ ਫਿਰ ਇੱਧਰ ਇਹ ਐਚ ਟੀ ਦੇ ਨਾਲ ਆਪਰੇਟ ਕਰਨ ਵਾਲਾ ਇੱਕ ਕੈਟ ਐਚ ਟੀ ਨਾਲ ਆਪਰੇਟ ਕੀਤਾ ਹੋਇਆ ਪੀ ਟੀ ਕੈਟ ਸਾਨੂੰ ਵਾਪਸ ਮਿਲਦਾ। ਇਸ ਤਰੀਕੇ ਨਾਲ ਲਿਖਿਆ ਜਾਂਦਾ। ਇੱਧਰ ਪੀ ਟੀ ਨੋਟ ਹੈ, ਜੋ ਪੀ ਟੀ ਨੋਟ ਦੀ ਜਗ੍ਹਾ ਅਸੀਂ ਪੀ ਟੀ ਯੂਜ਼ ਕਰਾਂਗੇ, ਤੇ ਇੱਥੇ ਅਸੀਂ ਲਿਮਿਟ ਆਪਰੇਟਰ ਦੀ ਜਗ੍ਹਾ ਐਚ ਟੀ ਯੂਜ਼ ਕਰ ਸਕਦੇ ਹਾਂ। ਇੱਥੇ ਸਿਰਫ ਟੀ ਦੀ ਗੱਲ ਹੈ ਤਾਂ ਇੱਥੇ ਐਚ ਟੀ ਲਿਖਾਂਗੇ, ਇੱਥੇ ਲਿਮਿਟ ਦੀ ਜਗ੍ਹਾ ਅਸੀਂ ਐਚ ਟੀ, ਇੱਧਰ ਪੀ ਟੀ ਨੋਟ ਦੀ ਜਗ੍ਹਾ ਪੀ ਟੀ ਲਿਖਾਂਗੇ, ਇੱਧਰ ਪੀ ਟੀ ਨੋਟ ਤੇ ਡੀ ਟੀ ਦੀ ਜਗ੍ਹਾ ਡੀ ਪੀ ਟੀ ਨੋਟ ਤੇ ਡੀ ਪੀ ਟੀ ਦੀ ਜਗ੍ਹਾ ਅਸੀਂ ਡੀ ਪੀ ਟੀ ਬਾਈ ਡੀ ਟੀ ਲਿਖਦੇ ਹਾਂ, ਤੇ ਇਸ ਨੂੰ ਆਇਓਟਾ ਐਚ ਦੇ ਨਾਲ ਗੁਣਾ ਕਰ ਦਿੰਦੇ ਹਾਂ। ਇਹ ਸਾਰੀ ਇਕੁਏਸ਼ਨ ਨੂੰ ਇੱਥੇ ਲਿਖ ਦਿੱਤਾ ਗਿਆ ਹੈ। ਆਇਓਟਾ ਐਚ ਬਾਰ dt by dt is equal to ht pt cat. This equation gives the general law for the variation with time of the cat corresponding to the state at any time. ਇਹ ਜਿਹੜੀ ਇਕੁਏਸ਼ਨ ਹੈ, ਇਹ ਕਿਸੇ ਵੀ ਵਕਤ ਦੇ ਉੱਤੇ ਅਵਸਥਾ ਦੇ ਨਾਲ ਸੰਬੰਧਿਤ ਕੈਟ ਦੇ ਵਕਤ ਦੇ ਵਿੱਚ ਜਿਹੜੀ ਤਬਦੀਲੀ ਹੈ ਉਸਦੇ ਲਈ ਇੱਕ ਆਮ ਨਿਯਮ ਦਿੰਦੀ ਹੈ। ਤਾਂ ਇਹ ਇਕੁਏਸ਼ਨ ਸਾਨੂੰ ਅਵਸਥਾ ਜੋ ਪੀ ਅਵਸਥਾ ਹੈ, ਟਾਈਮ ਟੀ ਦੇ ਉੱਤੇ ਜੋ ਉਸਦੀ ਹੈ ਦੇ ਲਈ ਇਹ ਸਾਨੂੰ ਇੱਕ ਆਮ ਦਿੰਦੀ ਹੈ ਕਿ ਉੱਤੇ ਇੱਕ ਐਚ ਟੀ ਆਪਰੇਟ ਕਰਦਾ। ਐਚ ਟੀ ਲਿਮਿਟ ਆਪਰੇਟਰ ਹੈ, ਤੇ ਇਹ ਪੀ ਟੀ ਦੀ ਡਿਫਰੈਂਸ਼ੀਏਸ਼ਨ ਕਰਦਾ, ਆਈ ਐਚ ਦੇ ਨਾਲ ਇਸ ਨੂੰ ਗੁਣਾ ਕਰਦਾ, ਤੇ ਸਾਨੂੰ ਦੁਬਾਰਾ ਪੀ ਟੀ ਕੈਟ ਵਾਪਸ ਦਿੰਦਾ। It is Schrodinger's form of the equation of motion. ਤਾਂ ਇਹ ਗਤੀ ਦੀ ਸਮੀਕਰਨਾਂ ਦੇ ਲਈ ਸ਼੍ਰੋਡਿੰਜਰ ਦੀ ਕਿਸਮ ਹੈ। It involves just one real linear operator ht. ਇਸ ਦੇ ਵਿੱਚ ਇੱਕ ਸਿਰਫ real linear operator ht ਸ਼ਾਮਲ ਹੁੰਦਾ, which must be characteristic by the dynamical system under consideration.
ਇਹ ਜ਼ਰੂਰ ਹੀ ਡਾਇਨਾਮਿਕਲ ਜੋ ਚਾਰ ਅਧੀਨ ਡਾਇਨਾਮਿਕਲ ਸਿਸਟਮ ਹੈ ਉਸ ਦੇ ਦੁਆਰਾ ਦੇ ਜਿਹੜੇ ਲੱਛਣ ਆ ਉਹ ਤੈਅ ਕੀਤੇ ਜਾਣੇ ਚਾਹੀਦੇ ਹੁੰਦੇ ਹਨ। ਹਾਂ ਐਚ ਟੀ ਆਪਰੇਟਰ ਹੈ, ਰੀਅਲ ਲੀਨੀਅਰ ਆਪਰੇਟਰ, ਇਹ ਇਸ ਦੇ ਵਿੱਚ ਸ਼ਾਮਲ ਹੁੰਦਾ ਇਕੁਏਸ਼ਨ ਦੇ ਵਿੱਚ, ਲਿਨੀਅਰ ਇਕੁਏਸ਼ਨ ਵਿੱਚ। We assume that HT is the total energy of the system। ਅਸੀਂ ਇਹ ਮੰਨਦੇ ਹਾਂ ਕਿ ਜੋ HT ਹੈ ਇਹ ਕੁੱਲ એનર્ਜੀ ਹੈ, ਯਾਨੀ ਕਿ એનર્ਜੀ ਆਪਰੇਟਰ ਹੈ ਇਹ ਆਪਰੇਟ ਕਰਦਾ ਵਿਵਸਥਾ ਦੇ ਉੱਤੇ ਇਸ ਤਰ੍ਹਾਂ ਨਾਲ ਇਸ ਦੇ ਨਾਲ। There are two justifications for this assumption। ਧਾਰਨਾ ਦੇ ਲਈ ਦੋ ਸਾਡੇ ਕੋਲ ਸਬੂਤ ਹੁੰਦੇ ਹਨ। ਪਹਿਲਾ ਇਹ ਕਿ the analogy with classical mechanics, ਕਲਾਸੀਕਲ ਮਕੈਨਿਕਸ ਨਾਲ ਇਸਦੀ ਇੱਕ ਸਮਾਨਤਾ ਹੁੰਦੀ ਹੈ ਧਾਰਨਾ ਦੇ ਲਈ, which will be developed in the next section, ਜੋ ਅਗਲੇ ਸੈਕਸ਼ਨ ਦੇ ਵਿੱਚ ਵਿਕਸਿਤ ਕੀਤੀ ਜਾਏਗੀ। ਤੇ ਇਹ ਧਾਰਨਾ ਹੈ ਕਿ we have HT in iota as iota h bar times an operator of displacement in the similar the operators of displacement in the xy sections of chapter 25। so corresponding to dx is equal to iota h bar dx of chapter 25, we should have ht equal to the h of t equal to the total energy, since the theory of relativity puts energy in the same relation to time as momentum to distance। ਇਸਨੂੰ ਆਰਾਮ ਨਾਲ ਪੜ੍ਹਦੇ ਹਾਂ ਕਿ ਪਹਿਲਾ ਜਿਹੜਾ ਜਸਟੀਫਿਕੇਸ਼ਨ ਹੈ ਉਹ ਤੇ ਬੜੀ ਸਿੰਪਲ ਹੈ ਕਿ ਅਸੀਂ ਅਗਲੇ ਉਹਦੇ 'ਚ ਪੜਾਂਗੇ, ਕਿਉਂਕਿ ਇੱਕ ਇਸ ਦੀ ਜਿਹੜੀ ਕਲਾਸੀਕਲ ਮਕੈਨਿਕਸ ਨਾਲ ਇੱਕ ਤੁਲਤਾ ਹੈ, ਇੱਕ ਸਮਾਨਤਾ ਹੈ। ਦੂਜਾ ਇਸ ਦਾ ਰੀਜ਼ਨ ਹੈ ਕਿ ਜਿਹੜੀ ਐਚ ਕੀ ਹੈ ਆਪਰੇਟਰ, ਇਹ ਅਪੀਅਰਿੰਗ ਐਜ਼ ਇਹ ਆਈ ਐਚ ਟਾਈਮਜ਼ ਐਨ ਆਪਰੇਟਰ ਆਫ ਡਿਸਪਲੇਸਮੈਂਟ ਇਨ ਦੀ ਟਾਈਮ, ਇਹ ਟਾਈਮ ਦੇ ਨਾਲ ਆਈ ਐਚ ਬਾਰ ਦੀ ਗੁਣਾ ਦੇ ਰੂਪ ਦੇ ਵਿੱਚ ਦਿਸਦਾ। Similar to the operators of displacement in the x, y and z direction। ਜੋ 25ਵੇਂ ਚੈਪਟਰ ਦੇ ਵਿੱਚ ਅਸੀਂ x, y ਤੇ z ਡਾਇਰੈਕਸ਼ਨ ਦਿਸ਼ਾਵਾਂ ਦੇ ਵਿੱਚ ਵਿਸਥਾਪਿਤ ਜਿਹੜੇ ਕਰਨ ਵਾਲੇ ਆਪਰੇਟਰ ਹੁੰਦੇ ਡਿਸਪਲੇਸਮੈਂਟ ਆਪਰੇਟਰ ਨੇ, ਤੇ ਉਹਨਾਂ ਦੇ ਵਾਂਗ ਇਹ ਦਿੱਤਾ। So corresponding to dx is equal to iota h bar dx, ਜਿਵੇਂ ਇੱਥੇ ਚੈਪਟਰ 25 ਦੇ ਵਿੱਚ ਅਸੀਂ ਇਹ ਰਿਲੇਸ਼ਨ ਪੜ੍ਹੀ ਹੈ ਪੀ ਐਕਸ ਦੀ ਦਿਸ਼ਾ ਦੇ ਵਿੱਚ ਜੋ ਮੋਮੈਂਟਮ ਦਾ ਆਪਰੇਟਰ ਹੈ ਇਹ ਆਇਓਟਾ ਐਚ ਬਾਰ ਡੀ ਐਕਸ ਦੇ ਬਰਾਬਰ ਹੈ। ਡੀ ਐਕਸ ਡਾਇਰੈਕਸ਼ਨ ਵਿੱਚ ਇਹ ਆਪਾਂ ਪੋਜੀਸ਼ਨ ਨੂੰ ਚੇਂਜ ਕਰਦਾ, ਡੈਰੀਵੇਸ਼ਨ ਕਰਦਾ, ਇਹ ਡੈਰੀਵੇਟਿਵ ਕਰਦਾ, ਡਿਫਰੈਂਸ਼ੀਏਸ਼ਨ ਕਰਦਾ ਇਹ ਐਕਸ ਡਾਇਰੈਕਸ਼ਨ। we should have ht equal to the total energy। ਤਾਂ ਸਾਡੇ ਜਿਹੜਾ ht ਆਪਰੇਟਰ ਹੈ ਇਹ ਕੁੱਲ એનર્ਜੀ ਦੇ ਬਰਾਬਰ ਚਾਹੀਦਾ, since the theory of relativity puts energy in same relation to time as momentum to distance। relativity ਜਿਹੜੀ ਟਾਈਮ ਦੇ ਨਾਲ એનર્ਜੀ ਦਾ ਸੰਬੰਧ ਹੈ ਉਸੇ ਤਰ੍ਹਾਂ ਦੇਖਦੀ ਹੈ ਜਾਂ ਉਸੇ ਤਰ੍ਹਾਂ ਰੱਖਦੀ ਹੈ ਜਿਵੇਂ ਮੋਮੈਂਟਮ ਨੂੰ ਡਿਸਟੈਂਸ ਦੇ ਪ੍ਰਤੀ ਮੋਮੈਂਟਮ ਰੱਖਿਆ ਜਾਂਦਾ, ਉਸੇ ਤਰ੍ਹਾਂ ਟਾਈਮ ਦੇ ਉਸੇ ਤਰ੍ਹਾਂ ਜਿਹੜਾ ਟਾਈਮ ਦੇ ਪ੍ਰਤੀ એનર્ਜੀ ਨੂੰ ਰੱਖਿਆ ਜਾਂਦਾ। ਯਾਨੀ ਕਿ ਡਿਸਟੈਂਸ ਨੂੰ ਅਸੀਂ ਅਗਰ ਟਾਈਮ ਦੇ ਤੌਰ ਤੇ ਸੋਚੀਏ ਤਾਂ ਮੋਮੈਂਟਮ ਨੂੰ એનર્ਜੀ ਦੇ ਤੌਰ ਤੇ
We assume on physical grounds that the total energy of a system is always an observable ਭੌਤਿਕੀ ਪੱਧਰਾਂ ਦੇ ਉੱਤੇ ਅਸੀਂ ਇਹ ਮੰਨ ਸਕਦੇ ਹਾਂ ਕਿ ਮੰਨਦੇ ਹਾਂ ਕਿ ਜਿਹੜੀ ਕਿਸੇ ਸਿਸਟਮ ਦੀ ਕੁੱਲ એનર્ਜੀ ਹੈ ਇਹ ਇੱਕ ਹਮੇਸ਼ਾ ਹੀ ਅਬਜ਼ਰਵੇਬਲ ਹੀ ਦਾ ਇਸ ਨੂੰ ਨਾਪਿਆ ਜਾ ਸਕਦਾ ਇਸਦਾ ਇਸ ਦੇ ਉੱਤੇ ਆਬਜ਼ਰਵੇਸ਼ਨ ਕੀਤੀ ਜਾ ਸਕਦੀ ਹੈ ਇਸਦਾ ਨਤੀਜਾ ਮਿਲ ਸਕਦਾ ਹੈ ਦੇਖਣ ਕੀਤਾ ਜਾ ਸਕਦਾ ਹੈ For an isolated system it is a constant ਕਿਸੇ ਬੰਦ ਸਿਸਟਮ ਦੇ ਲਈ ਆਈਸੋਲੇਟ ਕੀਤੇ ਹੋਏ ਸਿਸਟਮ constant ਹੁੰਦੀ ਹੈ and may then be written H capital H ਤੇ ਫਿਰ ਇਸ ਨੂੰ ਅਸੀਂ capital H ਸਕਦੇ ਹਾਂ even when it is not a constant shall often write it simply H giving its dependence on understood ਤੇ ਜੇਕਰ ਇਹ constant ਨਾ ਵੀ ਹੋਵੇ ਤਾਂ ਵੀ ਅਸੀਂ ਇਸ ਨੂੰ ਸਿਰਫ ਸਰਲਤਾ ਦੇ ਨਾਲ H capital H ਸਕਦੇ ਹਾਂ ਅਕਸਰ ਇਸਦੇ ਵਿੱਚ ਜਿਹੜੀ ਇਸਦੀ ਟਾਈਮ ਦੇ ਉੱਤੇ ਡਿਪੈਂਡੈਂਸ ਹੈ ਉਹ ਐਵੇਂ ਹੀ ਸਮਝੀ ਜਾ ਸਕਦੀ ਹੈ if the energy depends on T if the system is acted on by external force ਜੇਕਰ એનર્ਜੀ ਟਾਈਮ ਦੇ ਉੱਤੇ ਡਿਪੈਂਡ ਕਰਦੀ ਹੈ T ਦੇ ਉੱਤੇ ਡਿਪੈਂਡ ਕਰਦੀ ਹੈ ਤਾਂ ਇਸਦਾ ਅਰਥ ਹੈ ਕਿ ਜਿਹੜਾ ਸਿਸਟਮ ਹੈ ਇਹ ਕਿ ਬਾਹਰੀ ਸਿਸਟਮ ਦੇ ਉੱਤੇ ਐਕਟ ਹੋਇਆ ਹੈ ਬਾਹਰੀ An action of this kind is distinct from a disturbance caused by a process of observation as the former is compatible with causality and equations of motion while the latter is ਇਸ ਤਰ੍ਹਾਂ ਦਾ ਜਿਹੜਾ ਇੱਕ ਐਕਸ਼ਨ ਹੈ ਜਿਸ ਦੇ ਵਿੱਚ ਸਿਸਟਮ ਦੇ ਉੱਤੇ ਕੋਈ ਬਲ ਲੱਗਦਾ ਫੋਰਸ ਲੱਗਦਾ ਇਸ ਨੂੰ ਉਸ ਡਿਸਟਰਬੈਂਸ ਤੋਂ ਵੱਖਰਾ ਸਮਝਿਆ ਜਾਣਾ ਚਾਹੀਦਾ ਜੋ ਇੱਕ ਅਬਜ਼ਰਵੇਸ਼ਨ ਦੀ ਪ੍ਰੋਸੈਸ ਨਾਲ ਹੁੰਦੀ ਹੈ ਕਿਉਂਕਿ ਜਿਹੜਾ ਕਿਸੇ ਫੋਰਸ ਦੁਆਰਾ ਸਿਸਟਮ ਦੀ એનર્ਜੀ ਦਾ ਚੇਂਜ ਹੋਣਾ ਉਹ ਕੰਪੈਸ਼ੀਬਲ ਵਿਦ ਕੈਜੂਅਲਟੀ ਕਾਰਣਾਤਮਿਕਤਾ ਕਾਰਨ ਹੁੰਦਾ ਉਸਦਾ ਉਹ ਕਾਰਨ ਦੇ ਨਾਲ ਕਾਰਨ ਦੇ ਅਨੁਕੂਲ ਹੁੰਦਾ ਐਂਡ ਇਕੁਏਸ਼ਨ ਆਫ ਮੋਸ਼ਨ ਜੋ ਗਤੀ ਦੀਆਂ ਸਮੀਕਰਨਾਂ ਨੇ ਉਹਨਾਂ ਦੇ ਜਿਹੜੀ ਇਹ ਤੋਂ ਅੱਗੇ ਤੇ ਕਾਜ਼ ਐਂਡ ਇਫੈਕਟ ਟਾਈਪ ਨਾਲ ਸੰਬੰਧਿਤ ਹੁੰਦਾ ਵਾਈਲ ਦਾ ਲੈਟਰ ਇਜ਼ ਨਾਟ ਜਦੋਂ ਕਿ ਜਿਹੜਾ ਇਹ ਅਬਜ਼ਰਵੇਸ਼ਨ ਦਾ ਐਕਟ ਹੈ ਇਹ ਅਜਿਹਾ ਨਹੀਂ we can get a connection between ht and t of equation pt that is equal to t not get by substitute for pt cut is I delta h bar dpt cut by dt is equal to ht at its value given by that equation ਤਾਂ ਅਸੀਂ ht ਅਤੇ ਜਿਹੜੀ ਇਕੁਏਸ਼ਨ ਹੈ pt ਵਾਲੀ ਪਹਿਲਾਂ ਅਸੀਂ ਇਸ ਦੀ ਦੇ ਦਰਮਿਆਨ ਇੱਕ ਦਰਮਿਆਨ ਐਚ ਤੇ ਟੀ ਹੈ ਇਹਨਾਂ ਦੇ ਜਿਹੜੀ ਇਸ ਇਕੁਏਸ਼ਨ ਦਾ ਜਿਹੜਾ ਟੀ ਐਚ ਟੀ ਹੈ ਤੇ ਇਸ ਇਕੁਏਸ਼ਨ ਦਾ ਜੋ ਟੀ ਹੈ ਇਸ ਦੇ ਵਿੱਚ ਅਸੀਂ ਸੰਬੰਧ ਸਥਾਪਿਤ ਕਰ ਸਕਦੇ ਹਾਂ ਬਾਈ ਸਬਸਟੀਟਿਊਟਿੰਗ ਫॉर ਪੀਟੀ ਇਨ ਇਸ ਦੇ ਵਿੱਚ ਅਸੀਂ ਪੀਟੀ ਦੀ ਜਗ੍ਹਾ ਤੇ ਇਸ ਇਕੁਏਸ਼ਨ ਦੇ ਵਿੱਚ ਜਿਹੜੀ ਹੈਗਾ ਇਸ ਦਾ ਉਹ ਸਬਸਟੀਟਿਊਟ ਕਰ ਸਕਦੇ ਹਾਂ ਤੇ ਸ਼੍ਰੋਡਿੰਜਰ ਇਕੁਏਸ਼ਨ ਦੇ ਵਿੱਚ ਦਿਸ ਗਿਵਸ ਇਹ ਸਾਨੂੰ ਇਹ ਦਿੰਦਾ ਫਿਰ ਕਿ ਅਸੀਂ ਇਸਦੇ ਵਿੱਚ ਪੀਟੀ ਦੀ ਜਗ੍ਹਾ ਪੀਪੀਟੀ ਡਾਟ ਲਿਖਦੇ ਹਾਂ ਤੇ ਪੀਟੀ ਦੀ ਜਗ੍ਹਾ ਅਸੀਂ ਟੀ ਡਾਟ ਲਿਖਦੇ ਹਾਂ ਤੇ ਇਸ ਪੀਟੀ ਦੀ ਜਗ੍ਹਾ ਵੀ ਟੀ ਪੀ ਡਾਟ ਲਿਖਾਂਗੇ ਇੱਥੇ ਸਾਨੂੰ ਇਹ ਇਕੁਏਸ਼ਨ ਮਿਲੇਗੀ ਉਲਟਾ ਐਚ ਬਾਰ ਡੀ ਟੀ ਨਾਟ ਬਾਈ ਡੀ ਟੀ ਇਜ਼ ਇਕੁਅਲ ਟੂ ਐਚ ਟੀ ਇੱਥੇ ਸਿਰਫ ਸ਼੍ਰੋਡਿੰਜਰ ਇਕੁਏਸ਼ਨ ਦੇ ਪੀਟੀ ਨਾਟ ਪੀਟੀ ਦੀ ਜਗ੍ਹਾ ਅਸੀਂ ਟੀ ਦੀ ਜਗ੍ਹਾ ਸ਼ੁਰੂਆਤੀ ਟਾਈਮ ਵਾਲੀ ਅਵਸਥਾ ਦੇ ਉੱਤੇ ਟੀ ਪੇਟ ਕਰਨ ਨਾਲ ਪੀਟੀ ਬਣਦੀ ਉਹ ਲਿਖਤੀ ਤੇ ਇੱਥੇ ਪੀਟੀ ਸੇਮ ਅਵਸਥਾ ਇੱਧਰ ਵਾਪਸ
ਇੱਧਰ ਰਾਈਟ ਸਾਈਡ ਵੀ ਅਸੀਂ ਇਸ ਪੀਟੀ ਨੋਟ ਮੇ ਵੀ ਐਨੀ ਕੱਟ, ਕਿਉਂਕਿ ਪੀਟੀ ਨੋਟ ਕੋਈ ਵੀ ਕੱਟ ਹੋ ਸਕਦਾ शुरुआती टाइम के उत्ते we have iota h by dt by pt dt by d capital by dt small is equal to ht। ਤਾਂ ਤੇ ਜਿਹੜਾ ਇੱਥੇ ਅਸੀਂ ਦੇਖ ਸਕਦੇ ਹਾਂ ਕਿ iota h by dt d cap ਇੱਥੇ t capital by t ਹੈ divide by dt ਹੈ ਤੇ ਇਸ ਦੇ ਵਿੱਚ ਅਸੀਂ pt not ਕੱਟ pt not ਕੱਟ ਦੋਨੋਂ ਸਾਈਡ ਤੋਂ ਅਸੀਂ ਅਗਰ ਕਾਮਨ ਕਰਕੇ ਬਾਹਰ ਕੱਢੀਏ ਤਾਂ ਇੱਥੇ ਦੇਖ ਸਕਦੇ ਹਾਂ ਕਿ ਜੋ ਬਾਕੀ ਦਾ ਬਚ ਜਾਂਦਾ ਆਇਓਟਾ ਐਚ ਬਾਰ ਡੀ ਟੀ ਬਾਈ ਡੀ ਟੀ ਐਚ ਟੀ ਟੀ ਰਹਿ ਜਾਂਦਾ ਸਾਡੇ ਕੋਲ, ਯਾਨੀ ਕਿ ਇੱਧਰ ਜੋ ਪੀਲੇ ਰੰਗ ਦੇ ਵਿੱਚ ਜੋ ਲਿਖਿਆ ਹੋਇਆ ਇਹ ਆਪਸ ਵਿੱਚ ਬਰਾਬਰ ਹੁੰਦੇ ਨੇ, ਕਿ ਯਾਨੀ ਕਿ ਜਿਹੜਾ ਐਚ ਟੀ ਮਲਟੀਪਲਡ ਬਾਈ ਟੀ ਹੈ ਇਹ ਆਇਓਟਾ ਐਚ ਬਾਰ ਡੀ ਟੀ ਬਾਈ ਡੀ ਟੀ। ਇਸ ਇਕੁਏਸ਼ਨ ਦੇ ਵਿੱਚ ਅਸੀਂ ਹੋਰ ਵੀ ਸੁਧਾਰ ਕਰ ਸਕਦੇ ਹਾਂ। इक्वेशन iota h bar dpt not dpt cut by dt is equal to ht cut is very important for practical problems where it is usually used in conjunction with the representation। ਜਿਹੜੀ ਇਕੁਏਸ਼ਨ ਹੈ ਸ਼੍ਰੋਡਿੰਗਰ ਇਕੁਏਸ਼ਨ ਇਹ ਅਮਲੀ ਸਮੱਸਿਆਵਾਂ ਦੇ ਲਈ ਬਹੁਤ ਮਹੱਤਵਪੂਰਨ ਹੁੰਦੀ ਹੈ, ਜਿੱਥੇ ਜਿਹੀਆਂ ਸਮੱਸਿਆਵਾਂ ਦੇ ਲਈ ਜਿੱਥੇ ਇਹ ਆਮ ਤੌਰ ਤੇ ਇੱਕ ਰਿਪਰੈਜ਼ੈਂਟੇਸ਼ਨ ਦੇ ਅਨੁਮਾਨ ਦੇ ਤੌਰ ਤੇ ਵਰਤੀ ਜਾਂਦੀ ਹੈ। Introducing a representation with the complete set of commuting observables psi diagonal and putting psi prime ਦਾ pt cat ਦੇ ਨਾਲ inner product equal to psi of psi prime t। We have passing the standard cat notation। ਤਾਂ ਹੁਣ ਕਮਿਊਟਿੰਗ ਅਬਜ਼ਰਵੇਬਲਾਂ ਦਾ ਇੱਕ ਪੂਰਾ ਸੈੱਟ ਲੈ ਕੇ ਇੱਕ ਰਿਪਰੈਜ਼ੈਂਟੇਸ਼ਨ ਪੇਸ਼ ਕਰਦੇ ਹਾਂ, ਇਸ ਦੇ ਵਿੱਚ ਇਹ ਡਾਇਗਨਲ ਅਸੀਂ ਲਵਾਂਗੇ ਇੱਕ ਸਾਈ ਨੂੰ ਤੇ ਇਸ ਦੇ ਵਿੱਚ ਇਸ ਦਾ ਜਿਹੜਾ ਇਨਰ ਪ੍ਰੋਡਕਟ ਹੈ ਇਸ ਦੀ ਆਈਗਨ ਬਰਾ ਵੈਕਟਰ ਸਾਈ ਟੀ ਟੀ ਕੈਟ ਦੇ ਨਾਲ ਜੋ ਇਨਰ ਪ੍ਰੋਡਕਟ ਹੈ ਟਾਈਮ ਟੀ ਟਾਈਮ ਦੇ ਉੱਤੇ ਜੋ ਪੀ ਹੈ ਇਸ ਨੂੰ ਅਸੀਂ ਸਾਈ ਆਫ ਦਾ ਜਿਹੜਾ ਇੱਕ ਆਈਗਨ ਕੈਟ ਸਾਈ ਪ੍ਰਾਈਮ ਟੀ ਟਾਈਮ ਦੇ ਉੱਤੇ ਜ਼ੀਰੋ ਅਵਸਥਾ ਹੈ ਸਾਈ ਲਿਖ ਕੇ ਅਸੀਂ ਸਟੈਂਡਰਡ ਕੈਟ ਨੋਟੇਸ਼ਨ ਵੱਲ ਇਸ ਨੂੰ ਲਿਜਾਵਾਂਗੇ ਕਿ ਜਿਹੜੀ ਅਵਸਥਾ ਹੈ ਟੀ ਟਾਈਮ ਦੇ ਉੱਤੇ ਇਹ ਸਾਈ ਆਫ ਸਾਈ ਟੀ ਕੈਟ ਦੇ ਬਰਾਬਰ ਹੈ। ਤੇ ਇਸ ਨੂੰ ਵੀ ਇੱਥੇ ਸਾਈ ਪ੍ਰੋਨਾਂਸੀਏਟ ਕੀਤਾ ਜਾਂਦਾ ਹੈ, ਇਹ ਜਿਹੜਾ ਟਾਈਪ ਦਾ ਚਿੰਨ ਹੈ ਇਹ ਵੀ ਸਾਈ ਹੀ ਇਸਨੂੰ ਸਾਈ ਬੋਲਿਆ ਜਾਂਦਾ, ਸਾਈ ਲੱਗਦਾ ਉਹ ਕਰਕੇ ਥੋੜਾ ਕਿ ਪ੍ਰੋਨਾਂਸੀਏਸ਼ਨ ਦੇ ਵਿੱਚ ਬੋਲਿਆ ਜਾਵੇ ਤਾਂ ਸਾਈ ਜਿਹੜਾ ਸਾਈ ਫੰਕਸ਼ਨ ਹੈ ਵੇਵ ਫੰਕਸ਼ਨ ਹੈ ਸਾਈ ਇੱਥੇ ਇਹ ਜਨਰਲ ਤੌਰ ਤੇ ਲਿਖਿਆ ਗਿਆ ਕਿ ਇਸ ਨੂੰ ਪੀ ਟਾਈਮ ਦੇ ਉੱਤੇ ਜਿਹੜੀ ਅਵਸਥਾ ਹੈ ਪੀ ਉਹ ਵੇਵ ਫੰਕਸ਼ਨ ਦੇ ਤੌਰ ਤੇ ਲਿਖੀ ਗਈ ਹੈ ਸਾਈ ਆਫ ਸਾਈ ਟੀ ਤੇ ਇਸ ਨੂੰ ਕੈਟ ਦਾ ਨਿਸ਼ਾਨ ਲਗਾ ਕੇ ਇਹਨੂੰ ਸਟੈਂਡਰਡ ਕੈਟ ਨੋਟੇਸ਼ਨ ਨਾਲ ਲਿਖਿਆ ਜਾਂਦਾ। ਇਕੁਏਸ਼ਨ ਆਇਓਟਾ ਐਚ ਬਾਰ
dpt cat by dt जो अपनी श्रोडिंगर इक्वेशन है पीटी का रंग चेंज कर दिता है पीटी कैट का ਤਾਂ ਹੁਣ ਇਹ ਇਸ ਤਰ੍ਹਾਂ ਬਣ ਜਾਂਦੀ ਹੈ। ਇਹਦੇ ਵਿੱਚ ਪੀਟੀ ਦੀ ਜਗ੍ਹਾ ਅਸੀਂ ਆਹ ਸਾਈ ਆਫ ਸਾਈ ਟੀ ਐਟ ਨੇ ਹਾਂ ਇੱਥੇ ਸਾਨੂੰ ਇਹ ਇਕੁਏਸ਼ਨ ਇਸ ਤਰ੍ਹਾਂ ਨਾਲ ਲਿਖੀ ਮਿਲਦੀ ਹੈ। ਫਿਰ ਤੇ ਉਲਟਾ ਐਚ ਬਾਰ ਡੀ ਬਾਈ ਡੀ ਟੀ ਆਫ psi of psi t hat is equal to h psi of psi t cat ਤਾਂ ਇਹ ਇੱਕ ਹੋਰ ਸਟੈਂਡਰਡ ਕੈਟ ਨੋਟੇਸ਼ਨ ਦੀ ਹੈ। ਅਗਲੇ ਪੇਜ ਦੇ ਉੱਤੇ ਅਸੀਂ ਜਿਹੜੀ ਇਹ ਇਕੁਏਸ਼ਨ ਹੈ ਅਸੀਂ ਆਪਣੇ ਬਣਾਈ ਹੈ ਆਇਓਟਾ h ਬਾਰ dt psi of psi of psi t cat is equal to h psi of psi t cat is known as Schrödinger's wave equation and its solution psi of psi t are time dependent wave function ਤਾਂ ਇਸ ਨੂੰ ਸ਼੍ਰੋਡਿੰਜਰ ਦੀ ਵੇਵ ਇਕੁਏਸ਼ਨ ਕਿਹਾ ਜਾਂਦਾ ਤੇ ਇਸ ਦੇ ਜਿਹੜੇ ਹੱਲ ਨੇ psi of psi t ਤੇ ਸੋਲੂਸ਼ਨ ਨੇ ਜੋ ਇਹ ਟਾਈਮ ਡਿਪੈਂਡੈਂਟ ਵੇਵ ਫੰਕਸ਼ਨ ਹੁੰਦੇ ਨੇ ਜੋ ਸਮੇਂ ਦੇ ਉੱਤੇ ਨਿਰਭਰ ਵੇਵ ਫੰਕਸ਼ਨ ਹੁੰਦੇ ਹਨ। ਇਸ ਇਕੁਏਸ਼ਨ ਦੇ ਇਸ ਨੂੰ ਸ਼੍ਰੋਡਿੰਜਰ ਵੇਵ ਇਕੁਏਸ਼ਨ ਕਿਹਾ। Each solution corresponds to a state of motion of the system and the square of its modulus the probability of size having specified values at any time t ਤਾਂ ਹਰੇਕ ਜਿਹੜਾ ਇਸ ਇਕੁਏਸ਼ਨ ਦਾ ਹੱਲ ਹੈ ਉਹ ਸਿਸਟਮ ਦੀ ਗਤੀ ਦੀ ਇੱਕ ਅਵਸਥਾ ਨਾਲ ਸੰਬੰਧਿਤ ਹੁੰਦਾ ਅਤੇ ਇਸ ਦਾ ਜਿਹੜਾ ਸਕੇਅਰ ਹੈ ਤੇ ਹੱਲ ਦਾ ਸੋਲੂਸ਼ਨ ਦਾ ਜੋ ਸਕੇਅਰ ਹੈ ਵੇਵ ਫੰਕਸ਼ਨ ਹੈ ਇਹ ਸਕੇਅਰ ਆਫ ਇਟਸ ਮੋਡੂਲਸ ਯਾਨੀ ਕਿ ਇਸਦਾ ਜਿਹੜਾ ਸਾਈਨ ਹੈ ਉਹ ਪਲੱਸ ਮਾਈਨਸ ਸਕੇਅਰ ਜਦੋਂ ਕਰ ਦਿੱਤਾ ਜਾਂਦਾ gives the probability of the size ਉਹ ਆਈਗਨ ਅਵਸਥਾਵਾਂ ਦੀ ਹੋਣ ਦੀ ਜਿਹੜੀ ਸੰਭਵ ਹੋਣ ਦੀ ਪ੍ਰੋਬੇਬਿਲਿਟੀ ਹੈ ਉਹ ਦਿੰਦਾ ਹੈਵਿੰਗ ਸਪੈਸੀਫਾਈਡ ਵੈਲਿਊਜ਼ ਐਟ ਐਨੀ ਟਾਈਮ ਟੀ ਜੋ ਕਿ ਟੀ ਟਾਈਮ ਦੇ ਉੱਤੇ ਕਿਸੇ ਵੀ ਟੀ ਟਾਈਮ ਦੇ ਉੱਤੇ ਇੱਕ ਖਾਸ ਮੁੱਲ ਰੱਖਦੇ ਹੁੰਦੇ ਆ ਉਹਨਾਂ ਨੂੰ ਦਿੰਦਾ ਹੈ ਉਹ ਦਾ ਜਿਹੜਾ ਵੇਵ ਫੰਕਸ਼ਨ ਦਾ ਸਕੇਅਰ ਹੈ ਜੋ or a system describable in terms of canonical coordinates and momenta a Schrodinger's presentation and can then take H to be an operator of differentiation in accordance with canonical coordinates ਤੇ ਮੋਮੈਂਟਾ ਦੀਆਂ ਟਰਮਾਂ ਦੇ ਵਿੱਚ ਦਰਸਾਉਣ ਜੋ ਕਿਸੇ ਸਿਸਟਮ ਦੇ ਲਈ ਵੀ ਮੈਂ ਯੂਜ਼ ਸ਼੍ਰੋਡਿੰਜਰ ਦੀ ਪ੍ਰੈਜੈਂਟੇਸ਼ਨ ਅਸੀਂ ਸ਼੍ਰੋਡਿੰਜਰ ਇਕੁਏਸ਼ਨ ਜਿਹੜੀ ਸ਼੍ਰੋਡਿੰਜਰ ਦੀ ਪ੍ਰਸਤੁਤੀ ਹੈ ਪਹਿਲਾਂ ਪੜ੍ਹੀ ਹੈ ਉਸ ਨੂੰ ਵਰਤ ਸਕਦੇ ਹਾਂ ਐਂਡ ਕਹਿੰਦਾ ਅਤੇ ਫਿਰ ਅਸੀਂ ਐਚ ਨੂੰ ਇੱਕ ਡਿਫਰੈਂਸ਼ੀਏਸ਼ਨ ਦੇ ਆਪਰੇਟਰ ਦੇ ਤੌਰ ਤੇ ਲੈ ਸਕਦੇ ਹਾਂ ਅਕੋਰਡਿੰਗ ਜੋ ਇਸ ਮੁਤਾਬਕ ਹੋਏਗਾ ਜੋ ਅੱਗੇ ਇਕੁਏਸ਼ਨ ਲਿਖੀ ਹੈ ਕਿ ਐਫ ਆਫ ਕਿਊ1 ਟੂ ਐਨ ਤੇ ਪੀ1 ਐਨ यानी कि एक फंक्शन है जो पोजीशन ਤੇ मोमेंटा ਦਾ ਆਪਰੇਟਰ ਹੈ ਜੋ ਪੋਜੀਸ਼ਨ ਤੇ ਮੋਮੈਂਟਾ ਦੇ ਜਿਹੜੇ ਕੋਆਰਡੀਨੇਟ ਨੇ ਇਹਨਾਂ ਦਾ ਇਹ ਕੈਨੋਨੀਕਲ ਕੋਆਰਡੀਨੇਟ ਨੇ ਜਿਹੜੇ ਇਹਨਾਂ ਫੰਕਸ਼ਨ ਐਪ ਇਹ ਇਸ ਦੇ ਬਰਾਬਰ ਹੈ ਕਿ ਇਸ ਦੇ ਵਿੱਚ ਪੋਜੀਸ਼ਨ ਦੇ ਕੋਆਰਡੀਨੇਟ ਤਾਂ ਸੇਮ ਨੇ ਲੇਕਿਨ ਜਿਹੜੇ ਮੋਮੈਂਟਾ ਦੇ ਕੋਆਰਡੀਨੇਟ ਨੇ ਉਹਨਾਂ ਨੂੰ ਆਇਓਟਾ ਐਚ ਬਾਰ ਡੀ ਬਾਈ ਡੀ ਕਿਊ1 ਕਿਹਾ ਜਾਂਦਾ ਇਹ ਚੈਪਟਰ 22 ਦੇ ਵਿੱਚ ਅਸੀਂ ਇਕੁਏਸ਼ਨ ਪੜ੍ਹੀ ਹੈ। ਇਸ ਦੇ ਨਾਲ ਹੀ ਚੈਪਟਰ ਸਮਾਪਤ ਹੁੰਦਾ ਤੇ ਉਸ ਤੋਂ ਬਾਅਦ ਅਗਲਾ ਭਾਗ ਹੈ ਜੋ ਦੇ ਵਿੱਚ ਅਸੀਂ ਪੜਾਂਗੇ ਹੇਜ਼ਨਬਰਗ ਦੀ ਗਤੀ ਸਮੀਕਰਨ
ਵੀਡੀਓ ਦੇਖਣ ਲਈ ਧੰਨਵਾਦ।